ਕੈਂਪਸ ਪ੍ਰੋਗਰਾਮ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਮਾਲਵਾ ਕਾਲਜ, ਜੋ ਕਿ ਗੁਣੀਆਣਾ ਰੋਡ ਡਿਸਟ੍ਰਿਕਟ ਬਠਿੰਡਾ ਵਿਖੇ ਸਥਿਤ ਹੈ। ਇਹ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਫੀਲੇਟਡ ਹੈ ਅਤੇ AICTE ਨਿਊ ਦਿੱਲੀ ਤੋਂ ਅਪਰੂਵਡ ਹੈ। ਇੱਥੇ ਬੱਚਿਆਂ ਲਈ ਵੱਖ ਵੱਖ ਤਰੀਕੇ ਦੇ ਕੋਰਸ ਕਰਵਾਏ ਜਾਂਦੇ ਨੇ, BCA, BBA, BA, BCOM, MBA, MCA, PGDCA, MSc, ITLE, BSc ਐਗਰੀਕਲਚਰ ਅਤੇ ਹੋਰ ਵੱਖ ਵੱਖ ਤਰੀਕੇ ਦੇ ਕੋਰਸ ਕਰਵਾਏ ਜਾਂਦੇ। ਸਾਡੀ ਟੀਮ ਵੱਲੋਂ ਮਾਲਵਾ ਕਾਲਜ ਦੇ ਵੱਖ ਵੱਖ ਡਿਪਾਰਟਮੈਂਟਸ ਨੂੰ ਵਿਜ਼ਿਟ ਕੀਤਾ ਗਿਆ। ਇੱਥੋਂ ਦਾ ਸਟਾਫ ਬਹੁਤ ਹੀ ਮਿਹਨਤੀ ਅਤੇ ਤਜਰਬੇਕਾਰ ਹੈ, ਸੋ ਜੇਕਰ ਤੁਸੀਂ ਵੀ ਆਪਣਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਹੋ ਤਾਂ ਪਹੁੰਚੋ ਮਾਲਵਾ ਕਾਲਜ ਬਠਿੰਡਾ। ਆਪਣਾ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਮਾਲਵਾ ਕਾਲਜ, ਜਿਹੜਾ ਕਿ ਵਿੱਦਿਆ ਦੇ ਦਾਨ ਦਾ ਇੱਕ ਐਸਾ ਕੇਂਦਰ ਹੈ ਜਿੱਥੇ ਲੰਬੇ ਸਮੇਂ ਤੋਂ ਸੇਵਾ ਹੋ ਰਹੀ ਹੈ, ਔਰ ਮੈਡਮ ਢਿੱਲੋਂ ਜਿਹੜੇ ਰਾਤ ਦਿਨ ਦੀ ਪਰਵਾਹ ਕੀਤੇ ਬਿਨਾਂ ਸੇਵਾ ਕਰ ਰਹੇ ਨੇ ਇਸ ਕਾਲਜ ਦੇ ਵਿੱਚ, ਉਹਨਾਂ ਦਾ ਮਾਇੰਡ ਇਹ ਆ ਕਿ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ ਦੇਣੀ ਹੈਗੀ ਆ, ਔਰ ਬੱਚਿਆਂ ਨੂੰ, ਕਿਉਂਕਿ ਬੱਚਿਆਂ ਦਾ ਜਿਹੜਾ ਮੈਂਟਲ ਡਿਵੈਲਪਮੈਂਟ ਹੈਗੀ ਆ ਉਹ ਪਲੱਸ 2 ਤੋਂ ਨਾਲ ਨਹੀਂ ਹੁੰਦੀ, ਉਹਨਾਂ ਦੀ ਘੱਟੋ ਘੱਟ ਗ੍ਰੈਜੂਏਸ਼ਨ ਹੋਵੇ, ਔਰ ਗ੍ਰੈਜੂਏਸ਼ਨ 'ਚ ਵੀ ਜਿਹੜੇ ਬੱਚੇ ਇੱਥੇ ਆ ਜਾਂਦੇ ਨੇ ਉਹਨਾਂ ਨੂੰ ਕਿੱਤਾ ਮੁਖੀ ਕੋਰਸਾਂ ਚਲਾਉਣਾ, ਨਵੀਆਂ ਨਵੀਆਂ ਚੀਜ਼ਾਂ ਦੇਣੀਆਂ, ਉਹ ਢਿੱਲੋਂ ਮੈਡਮ ਦਾ ਮਾਇੰਡ ਹੈਗਾ। ਮੈਡਮ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਮਾਲਵਾ ਕਾਲਜ ਵਿੱਚ। ਪਹਿਲੇ ਤਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮਾਲਵਾ ਕਾਲਜ ਜਿਹੜਾ ਆਪਣਾ 2001 ਤੋਂ ਆਪਣੇ ਬਠਿੰਡਾ ਖੇਤਰ ਵਿੱਚ ਆਪਣੀ ਸੇਵਾ ਨਿਭਾ ਰਿਹਾ, ਜਿਹਦੇ ਵਿੱਚ BCA, BBA, BCOM, BA ਇਹਦੇ ਨਾਲ ਪ੍ਰੋਫੈਸ਼ਨਲ ਕੋਰਸ, MBA, MCA ਚੱਲ ਰਹੇ ਨੇ, ਅਤੇ MSc, IT, PGDCA, ਲੇਟਰਲ ਐਂਟਰੀ ਦੀਆਂ ਕਲਾਸਿਸ ਜਿਹੜੀਆਂ ਨੇ ਇੱਥੇ ਲੱਗ ਰਹੀਆਂ ਨੇ। ਪੰਜਾਬੀ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੈ ਅਤੇ AICTE ਨਿਊ ਦਿੱਲੀ ਤੋਂ ਅਪਰੂਵਡ ਹੈ। ਅਤੇ ਤੁਸੀਂ ਦੇਖ ਰਹੇ ਹੋ 24 ਸਾਲ ਹੋ ਗਏ ਨੇ ਇਸ ਬਠਿੰਡਾ ਖੇਤਰ ਵਿੱਚ। ਬੇਸਿਕਲੀ ਕੁੜੀਆਂ ਦੀ ਐਜੂਕੇਸ਼ਨ ਨੂੰ ਮੇਨ ਜਿਹੜਾ ਮੋਟਿਵ ਰੱਖਦੇ ਹੋਏ ਬੱਚਿਆਂ ਨੂੰ ਗ੍ਰੈਜੂਏਸ਼ਨ ਵਿੱਚ 50% ਫੀ ਕਨਸੈਸ਼ਨ ਦਿੱਤਾ ਜਾਂਦਾ ਤਾਂ ਕਿ ਕੁੜੀਆਂ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਕਰ ਸਕਣ, ਦੋ ਪਰਿਵਾਰ ਜਿਹੜੇ ਨੇ ਇਹਨਾਂ ਦੀ ਪੜ੍ਹਾਈ ਦਾ ਬੈਨੀਫਿਟ ਲੈ ਸਕਦੇ ਨੇ। ਅਤੇ ਬੋਇਜ਼ ਲਈ ਵੀ ਅਸੀਂ ਪਰਸੈਂਟੇਜ ਬੇਸ ਕਨਸੈਸ਼ਨ ਰੱਖਿਆ BCA, BBA, BCOM ਅਤੇ BA ਵਿੱਚ। ਬਾਕੀ ਵੱਡੀਆਂ ਕਲਾਸਿਸ ਨੇ ਜਿਹੜੀਆਂ MBA, MCA, ਇਹਨਾਂ 'ਚ ਬੱਚਿਆਂ ਦੀਆਂ ਸਕੋਲਰਸ਼ਿਪਸ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੇ ਪਰਸੈਂਟੇਜ ਬੇਸ 'ਤੇ, ਗ੍ਰੈਜੂਏਸ਼ਨ ਦੇ ਨੰਬਰਾਂ 'ਤੇ। ਬਾਕੀ ਹੋਰ ਵੀ ਆਪਣੀ ਮੈਨੇਜਮੈਂਟ ਵੱਲੋਂ ਬਹੁਤ ਸਾਰੀਆਂ ਬੱਚਿਆਂ ਦੀ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ ਸਕੋਲਰਸ਼ਿਪਸ ਦਿੱਤੀਆਂ ਗਈਆਂ ਨੇ। SC ਬੱਚਿਆਂ ਦੀ ਪੜ੍ਹਾਈ ਫ੍ਰੀ ਹੈ, ਗਵਰਨਮੈਂਟ ਵੱਲੋਂ ਸਕੋਲਰਸ਼ਿਪ ਆਉਂਦੀ ਹੈ, ਉਹ ਇੱਥੇ ਪੜ੍ਹਦੇ ਹੈ। ਅਤੇ ਬਾਕੀ ਜੇ ਕਿਸੇ ਦੇ ਫਾਦਰ ਨਹੀਂ ਰਹੇ ਉਹਨਾਂ ਦੀ ਵੀ 50% ਫੀ ਕਨਸੈਸ਼ਨ ਹੈ। ਕੋਈ ਡਿਸੇਬਲ ਬੱਚਾ ਹੈ ਉਹਦੇ ਲਈ ਵੀ ਇਹਦੀ 50% ਫੀ ਕਨਸੈਸ਼ਨ ਹੈ। ਮਤਲਬ ਮੇਨ ਮੈਨੇਜਮੈਂਟ ਦਾ ਅਤੇ ਆਪਣੀ ਸੁਸਾਇਟੀ ਮਾਲਵਾ ਐਡਵਾਂਸ ਐਜੂਕੇਸ਼ਨ ਸੁਸਾਇਟੀ ਦਾ ਮੋਟਿਵ ਹੈ ਕਿ ਕੋਈ ਵੀ ਬੱਚਾ ਬਿਨਾਂ ਪੜ੍ਹਾਈ ਤੋਂ ਰਹਿ ਨਾ ਜਾਏ। ਸਪੈਸ਼ਲੀ ਕੁੜੀਆਂ ਦੀ ਜਿਹੜੀ ਮੈਂਟੈਲਿਟੀ ਪੇਰੈਂਟਸ ਦੀ ਲਾ ਲਓ ਕਿ ਬਾਹਰ ਜਾਂਦੀ ਹੈ ਕੁੜੀ, ਕੁੜੀ ਨੂੰ ਪੜ੍ਹਾ ਕੇ ਕੀ ਕਰਨਾ, ਇਹਨੇ ਦੂਸਰੇ ਘਰ ਚਲੇ ਜਾਣਾ, ਇਹ ਮੈਂਟੈਲਿਟੀ ਨੂੰ ਖਤਮ ਕਰਨ ਲਈ ਬੱਚਿਆਂ ਨੂੰ ਆਪਾਂ ਕੁੜੀਆਂ ਦੀ ਫੀਸ ਨੂੰ 50% ਔਫ ਕਰ ਦਿੰਦੇ ਹਾਂ ਤਾਂ ਕਿ ਪੇਰੈਂਟਸ ਦਾ ਬਰਡਨ ਘੱਟ ਜਾਏ। ਪ੍ਰਿੰਸੀਪਲ ਮੈਡਮ, ਜਿਸ ਤਰੀਕੇ ਦੇ ਨਾਲ ਜਿਹੜਾ ਬੱਚਾ ਇਸ ਕਾਲਜ 'ਚ ਆ ਜਾਂਦਾ ਉਹਦੀ ਪਰਸਨੈਲਿਟੀ ਡਿਵੈਲਪਮੈਂਟ, ਉਹਦਾ ਮਾਇੰਡ ਸੈਟਅਪ, ਉਹਨੂੰ ਤੁਸੀਂ ਕਲਾਸਿਸ ਲਗਾਉਂਦੇ ਹੋ, ਸਪੈਸ਼ਲ ਲੈਕਚਰਸ ਲਗਵਾਉਂਦੇ ਹੋ, ਬੁਲਾ ਬੁਲਾ ਕੇ ਬਾਹਰੋਂ
ਤੁਹਾਡਾ ਮਾਇੰਡ ਇਹ ਹੈਗਾ ਕਿ ਜਿਹੜਾ ਬੱਚਾ ਸਾਡੇ ਪ੍ਰਮਿਸ 'ਚ ਆ ਗਿਆ ਉਹ ਇੱਕ ਇਨਸਾਨ ਬਣੇ ਵਧੀਆ, ਉਹਦੇ ਵਿੱਚ ਪਰਸਨੈਲਿਟੀ ਡਿਵੈਲਪਮੈਂਟ ਹੋਵੇ, ਉਹ ਬੱਚੇ ਦੇ ਵਿੱਚ ਇੱਕ ਕੈਲੀਪਰ ਆਵੇ ਆਪਣੇ ਆਪ ਕੰਮ ਕਰਨ ਦਾ, ਉਹਦੇ ਸ਼ਕਤੀ ਆਵੇ, ਤੁਸੀਂ ਉਹਦੇ 'ਚ ਸਕਿੱਲਸ ਭਰ ਦਿਓ, ਉਹਦੇ 'ਚ ਐਨਰਜੀ ਭਰ ਦਿਓ, ਕਿਉਂਕਿ ਬੀਇੰਗ ਨਾਲ ਫਿਜੀਕਲ ਐਜੂਕੇਸ਼ਨ ਦਾ ਕੋਲੇਜ ਆ, ਉਹਦੇ 'ਚ ਜਦੋਂ ਬੱਚਿਆਂ ਨੂੰ ਖੇਡਦੇ ਹੱਸਦੇ ਦੇਖਦੇ ਆ, ਦੌੜਦੇ ਦੇਖਦੇ ਆ, ਤਾਂ ਐਨਰਜੀ ਲੈਵਲ ਉਹਨਾਂ ਦੇ ਵੀ ਵੱਧਦੇ ਆ। ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ। ਇਹ ਬਹੁਤ ਹੀ ਜ਼ਰੂਰੀ ਹੈ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੋਣੀ ਜ਼ਰੂਰੀ ਹੈ। ਇੱਥੇ ਅਸੀਂ ਸਿਰਫ ਪੜ੍ਹਾਈ ਨੂੰ ਮੇਨ ਮੁੱਖ ਨਹੀਂ ਰੱਖਦੇ, ਅਸੀਂ ਬੱਚੇ ਦੀ ਓਵਰਆਲ ਡਿਵੈਲਪਮੈਂਟ ਲਈ, ਉਹਦੀ ਪਰਸਨੈਲਿਟੀ ਡਿਵੈਲਪਮੈਂਟ ਲਈ, ਉਹਦੀ ਵਾਕਿੰਗ ਸਟਾਈਲ, ਟਾਕਿੰਗ ਸਟਾਈਲ, ਉਹਨੂੰ ਇੰਡਸਟਰੀਅਲ ਵਿਜ਼ਿਟਸ 'ਤੇ ਲੈ ਕੇ ਜਾਂਦੇ ਹਾਂ ਕਿ ਸੁਸਾਇਟੀ 'ਚ ਵਿਚਰਦੇ ਨੇ, NSS ਦੇ ਥਰੂ NCC ਦੀ ਟ੍ਰੇਨਿੰਗਸ ਦਿੰਦੇ ਹਾਂ, ਜਿਹਦੇ ਨਾਲ ਬੱਚੇ ਨੂੰ ਪਤਾ ਲੱਗਦਾ ਕਿ ਮੈਂ ਟੀਮ ਵਰਕ 'ਚ ਕੰਮ ਕਿਵੇਂ ਕਰਨਾ ਹੈ, ਬਾਹਰ ਸੁਸਾਇਟੀ ਜਾਂ ਬਾਹਰ ਕੰਪਨੀ ਜਿਹੜੀ ਹੈ ਉਹਨਾਂ ਤੋਂ ਕੀ ਐਕਸਪੈਕਟ ਕਰਦੀ ਹੈ। ਇਹਦੇ ਲਈ ਬੱਚੇ ਦਾ ਇੱਕ ਮੋਰਲ ਬਿਲਡਅਪ ਕਰਨਾ ਅਤੇ ਉਹਨੂੰ ਵਰਕ ਦੀ ਸਟ੍ਰੈਟਜੀ ਸਮਝ ਆਉਣ ਲਈ ਅਸੀਂ ਇਹਨਾਂ ਨੂੰ ਇੱਥੇ ਪਰਸਨੈਲਿਟੀ ਡਿਵੈਲਪਮੈਂਟ ਲੈਕਚਰਸ ਪ੍ਰੋਵਾਈਡ ਕਰਦੇ ਹਾਂ, ਗੈਸਟ ਲੈਕਚਰ ਇੰਡਸਟਰੀ ਨਾਲ ਟਾਈ ਅਪ ਕਰਕੇ ਅਸੀਂ ਇੱਥੇ ਪ੍ਰੋਵਾਈਡ ਕਰਦੇ ਹਾਂ, ਤਾਂ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਜਿਹੜੀ ਹੈ, 3 ਸਾਲ ਬਾਅਦ ਅਗਰ ਬਾਹਰ ਜਾਂਦਾ ਤਾਂ ਉਹਨੂੰ ਜੋਬ ਵੇਲੇ ਕੋਈ ਪ੍ਰੋਬਲਮ ਨਾ ਆਏ। ਮੈਡਮ, ਗ੍ਰੀਨਰੀ ਦੇ ਨਾਲ ਲੈਸ ਇਹ ਕੈਂਪਸ ਜਿਹਦੇ ਵਿੱਚ ਬੰਦਾ ਜਦੋਂ ਆਉਂਦਾ ਤਾਂ ਸੈਲਫ ਸਟੱਡੀ ਨੂੰ ਜੀ ਕਰਦਾ, ਇਹ ਸ਼ਹਿਰ ਦੀ ਦੌੜ ਧੁੱਪ ਤੋਂ ਦੂਰ ਹੈ ਔਰ ਜਿੱਥੇ ਹਰ ਪਾਸੇ ਖੁਸ਼ਬੂ ਦਾ ਮਾਹੌਲ ਹੈ ਸਾਨੂੰ ਜਦੋਂ ਬੰਦਾ ਆਉਂਦਾ, ਔਰ ਮੇਨਟੇਨਸ, ਕਿਉਂਕਿ ਪ੍ਰਿੰਸੀਪਲ ਮੈਡਮ ਤੁਸੀਂ ਵੀ, ਤੁਹਾਡਾ ਮਾਇੰਡ ਇਹ ਹੈ ਕਿ ਮੈਂ ਆਪਣੇ ਕੋਲੇਜ ਦੇ ਵਿੱਚ, ਆਪਾਂ ਦੇਖ ਸਕਦੇ ਕਿ ਮਾਲੀ ਲੱਗੇ ਹੋਏ ਨੇ, ਆਮ ਆਪਾਂ ਦੇਖਦੇ ਸਕਦੇ ਪੱਜ ਅੜਦਾ ਜੇ ਮੌਸਮ ਜਿਹੜਾ ਹੁੰਦਾ ਤਾਂ ਆਉਣ ਲੱਗਦਾ ਵੀ ਜਿਵੇਂ ਕੋਈ ਖੰਡਰ 'ਚ ਬੰਦਾ ਜਾਂਦਾ ਕੋਲਜਾਂ 'ਚ, ਨਹੀਂ ਇੱਦਾਂ ਪੱਤੇ ਖਿਲਰੇ ਹੁੰਦੇ ਆ, ਪਰ ਇਹ ਕੋਲੇਜ ਜਿਹਦੇ ਵਿੱਚ ਸਫਾਈ, ਖੁਸ਼ਬੂ, ਹਰ ਪਾਸੇ ਮੇਨਟੇਨੈਂਸ ਬਹੁਤ ਜ਼ਿਆਦਾ ਵੱਡੀ। ਹਾਂਜੀ, ਇਹ ਤਾਂ ਤੁਸੀਂ ਦੇਖੋ ਕਿ ਫਸਟ ਇੰਪ੍ਰੈਸ਼ਨ ਇਜ਼ ਦੀ ਲਾਸਟ ਇੰਪ੍ਰੈਸ਼ਨ, ਅਤੇ ਕਿਸੇ ਵੀ ਕੋਲੇਜ ਦਾ ਜੇ ਆਪਾਂ ਘਰ ਦੀ ਵੀ ਗੱਲ ਕਰੀਏ ਤਾਂ ਅਸੀਂ ਘਰ ਨੂੰ ਸਾਫ਼ ਸੁਥਰਾ ਰੱਖ ਰਹੇ ਹਾਂ, ਅਤੇ ਇਹ ਸਾਡਾ ਵਰਕਿੰਗ ਪਲੇਸ ਹੈ, ਇਹ ਰੱਬ ਵੱਸਦਾ, ਇੱਥੇ ਬੱਚੇ ਆਉਂਦੇ ਆ ਸਾਡੇ ਕੋਲ, ਅਤੇ ਸਾਡਾ ਪਹਿਲਾਂ ਮੇਨ ਫੋਕਸ ਹੁੰਦਾ ਕਿ ਕਲੀਨਿੰਗਨੈਸ ਜ਼ਰੂਰੀ ਹੈ। ਇਸ ਲਈ ਆਪਣੇ ਪ੍ਰਿੰਸੀਪਲ ਡਾਕਟਰ ਰਾਜਕੁਮਾਰ ਗੋਇਲ ਜੀ ਦੀ ਅਗਵਾਈ ਦੇ ਹੇਠ ਅਸੀਂ ਚੱਲ ਰਹੇ ਹਾਂ, ਅਤੇ ਉਹਦੇ ਅਕੋਰਡਿੰਗ ਬੱਚਿਆਂ ਨੂੰ ਹਰ ਤਰ੍ਹਾਂ ਦਾ ਫਰੈਸ਼ ਵਾਟਰ, ਹੈ ਨਾ, ਕਲੀਨਿੰਗਨੈਸ, ਗ੍ਰੀਨਰੀ, ਅਤੇ ਹਰ ਇੱਕ ਚੀਜ਼ ਜਿਹੜੀ ਹੈ ਪ੍ਰੋਵਾਈਡ ਕਰਾਉਂਦੇ ਹਾਂ, ਤਾਂ ਕਿ ਬੱਚੇ ਦੇਖ ਕੇ ਉਹਨਾਂ ਨੂੰ ਫੀਲ ਹੋਏ ਕਿ ਹਾਂ, ਵੀ ਆਰ ਪ੍ਰਾਊਡ ਆਫ ਮਾਲਵਾ ਕੋਲੇਜ। ਐਂਡ ਐਜ਼ ਫਾਰ ਐਜ਼ ਸਕਿਉਰਿਟੀ ਇਜ਼ ਕੰਸਰਨ, ਅਸੀਂ ਆਉਂਦੇ ਹਾਂ ਗੇਟ 'ਤੇ ਤਾਂ ਪੱਤਾ ਵੀ ਨਹੀਂ ਇੱਥੇ ਹਿੱਲ ਸਕਦਾ, ਕਿਉਂਕਿ ਲੜਕੀਆਂ ਦੇ ਲਈ ਇੱਕ ਵਰਦਾਨ ਹੈ ਕੋਲੇਜ, ਜਿੱਥੇ ਅਕੈਡਮਿਕਸ ਦੇ ਉੱਤੇ ਜ਼ਿਆਦਾ ਐਮਫਸਾਈਜ਼ ਕੀਤਾ ਜਾਂਦਾ, ਇੱਥੇ ਉਹ ਲਚਰਤਾ, ਉਹ ਚੀਜ਼ਾਂ ਨਹੀਂ ਹੈ। ਇਹ ਕੋਲੇਜ ਇੱਕ ਐਸਾ ਕੋਲੇਜ ਹੈ ਜਿਹਦੇ ਵਿੱਚ ਇੱਕ ਡਿਸਪਲਿਨ ਜਿਹੜਾ ਹੈਗਾ ਉਹ ਮੇਨਟੇਨ ਕੀਤਾ। ਔਰ ਢਿੱਲੋਂ ਮੈਡਮ, ਇਸ ਕਾਰਨ ਤੁਸੀਂ ਬੜੇ ਸਖਤ ਹੋ, ਕੀ ਕਹਿਣਾ ਚਾਹੋ? ਡਿਸਿਪਲਿਨ ਇਜ਼ ਅ ਮੇਨ ਮੋਟਿਵ ਆਫ ਆਰ ਇੰਸਟੀਟਿਊਸ਼ਨ, ਕਿ ਸਟੂਡੈਂਟਸ ਦੇ ਅੰਦਰ, ਕਿਉਂਕਿ ਦਿਸ ਇਜ਼ ਅ ਕੋ ਐਜੂਕੇਸ਼ਨ ਕੋਲੇਜ, ਅਤੇ ਇਹ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਪੇਰੈਂਟਸ ਨੇ ਇੱਕ ਵਿਸ਼ਵਾਸ ਦੇ ਨਾਲ ਬੱਚਿਆਂ ਨੂੰ ਇੱਥੇ ਛੱਡਿਆ, ਅਤੇ ਜਿੰਨੇ ਵੀ ਆਪਣੇ ਫੈਕਲਟੀ ਮੈਂਬਰਸ ਨੇ ਆਪਣੀ ਡਿਊਟੀਜ਼ ਦੇ ਨਾਲ ਨਾਲ ਪ੍ਰੋਕਟਰ ਡਿਊਟੀ 'ਤੇ ਜਾਂਦੇ ਨੇ, ਰਾਊਂਡ ਅਪ ਰੱਖਦੇ ਆ ਸਾਰੇ ਕੈਂਪਸ ਵਿੱਚ ਜਦੋਂ ਫ੍ਰੀ ਹੁੰਦੇ ਨੇ, ਅਤੇ ਸਟੂਡੈਂਟਸ ਦੇ ਨਾਲ ਇੱਕ ਪ੍ਰੋਪਰ ਜਿਹੜਾ ਤਾਲਮੇਲ ਬਣਿਆ ਹੋਇਆ, ਅਤੇ ਬੱਚਿਆਂ ਨੂੰ ਵੀ ਇੱਥੇ ਫੁੱਲ ਸਿਕਿਉਰਿਟੀ, ਫੁੱਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ। ਐਂਟੀ ਰੈਗਿੰਗ ਕਮੇਟੀ ਬਣੀ ਹੋਈ ਹੈ, ਉਹ ਰਾਊਂਡ 'ਤੇ ਹੁੰਦੀ ਹੈ, ਬਾਕੀ ਟੋਲ ਫਰੀ ਨੰਬਰ ਦਿੱਤੇ ਹੋਏ ਆ, ਕੋਂਟੈਕਟ ਨੰਬਰ ਆਫ ਕੋਲਜ ਆਪਣੇ ਕੋਲਜਿਸ ਦੇ ਹੈਡਸ ਦੇ ਦਿੱਤੇ ਹੋਏ ਆ, ਕਿ ਅਗਰ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਦੇ ਮੇਕ ਕੋਂਟੈਕਟ ਡਾਇਰੈਕਟਲੀ। ਦਰਸ਼ਕੋ, ਜੋ ਵੀ ਇਸ ਚੈਨਲ ਦੇ ਮਾਧਿਅਮ 'ਤੇ ਦੇਖ ਰਹੇ ਆ, ਇੱਕ ਵਾਰੀ ਵਿਜਿਟ ਕਰਕੇ ਜਾਓ ਸਾਡੇ ਕੋਲਜ ਆਓ। ਜਿਹੜੇ ਬੱਚੇ ਪਲੱਸ ਟੂ ਦੇ ਵਿੱਚ ਹੁਣ ਐਗਜ਼ਾਮ ਦੇ ਰਹੇ ਨੇ, ਜਿਹੜੇ 10th 'ਤੇ ਐਗਜ਼ਾਮ ਦੇ ਰਹੇ ਨੇ, ਉਹ ਬੱਚੇ ਇੱਕ ਵਾਰੀ ਆ ਕੇ ਵਿਜਿਟ ਕਰੋ, ਦੇਖੋ ਕੋਲਜ ਦਾ ਐਟਮੋਸਫੇਅਰ, ਦੇਖੋ, ਮਿਲੋ,
ਅਲੂਮਨੀ ਦੇਖੋ, ਇੱਕ ਵਾਰੀ ਤੁਸੀਂ ਆਓ ਔਰ ਇੱਥੇ ਪ੍ਰੋਫੈਸ਼ਨਲ ਕੋਰਸ ਜਿਨ੍ਹਾਂ ਦੇ ਲਈ ਕੋਈ ਚੰਡੀਗੜ੍ਹ ਜਾਈ ਜਾਂਦਾ, ਕੋਈ ਕਿੱਥੇ ਜਾਈ ਜਾਂਦਾ, ਅਰੇ BA BCA ਸਾਰਾ ਕੁਝ MCA ਤੱਕ ਇੱਥੇ ਪ੍ਰੋਵਾਈਡ ਹੈਗੀ ਆ, MBA ਇੱਥੇ ਪ੍ਰੋਵਾਈਡ ਹੈ, ਵਾਈ ਨੋਟ ਮਾਲਵਾ ਕੋਲਜ, ਜਸਟ ਇੰਜੋਏ, ਆਓ ਇੱਕ ਵਾਰੀ ਮਿਲੋ, ਆ ਕੇ ਦੇਖੋ, ਐਟਮੋਸਫੇਅਰ ਦੇਖੋ, ਬਾਕੀ ਅਸੀਂ ਸਾਨੂੰ ਸਾਰਾ ਰਾਊਂਡ ਕਰਾਵਾਂਗੇ। ਮੈਡਮ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਲਈ ਸਾਨੂੰ ਧੰਨਵਾਦ। ਥੈਂਕ ਯੂ ਵੈਰੀ ਮਚ ਸਰ, ਥੈਂਕਸ ਅ ਲੋਟ। ਲੇਕਿਨ ਮਾਲਵਾ ਕੋਲਜ ਦੇ ਸਟੂਡੈਂਟ ਟੀਚਰ ਰੇਸ਼ੋ ਹੈ ਜਿਹੜੀ ਬੜੀ ਘੱਟ ਰੱਖੀ ਗਈ ਹੈ, ਇਹਨਾਂ ਦਾ ਮਾਇੰਡ ਹੈ ਕਿ ਜਿਹੜਾ ਬੱਚਾ ਸਾਡੇ ਪ੍ਰਮਿਸ 'ਚ ਆ ਜਾਵੇ ਉਹਨੂੰ ਅਸੀਂ ਬਹੁਤ ਵਧੀਆ ਐਜੂਕੇਸ਼ਨ ਦੇ ਸਕੀਏ। ਪਰ ਆਪਾਂ ਦੇਖ ਸਕਦੇ ਕਿ ਲਾਈਫ ਟਿਊਸ਼ਨ ਵਰਕ ਇੰਨੀ ਮਿਹਨਤ ਕਰ ਰਹੇ ਇੱਥੋਂ ਦੇ ਜਿਹੜੇ ਲੈਕਚਰਾਰਸ ਨੇ ਵੀ, ਇੱਕ ਵਾਰੀ ਜਿਹੜਾ ਬੱਚਾ ਇੱਥੇ ਪ੍ਰਮਿਸ 'ਚ ਆ ਜਾਵੇ ਉਹ ਇਹਨਾਂ ਦੇ ਬਣ ਕੇ ਰਹਿ ਜਾਵੇ। ਪਹਿਲਾਂ ਗੱਲ ਕਰ ਰਹੇ ਟੀਚਰ ਦੇ ਨਾਲ, ਮੈਡਮ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਕਿ ਇਹ ਕੋਲਜ ਜਿਹੜਾ ਇੱਕ ਵਿੱਦਿਆ ਦੇ ਦਾਨ ਦਾ ਕੇਂਦਰ ਹੈ ਜਿੱਥੇ ਸੇਵਾ ਹੋ ਰਹੀ ਹੈ ਔਰ ਜਿੱਥੇ ਆਪਾਂ ਦੇਖ ਸਕਦੇ ਹਾਂ ਕਿ ਬੱਚਿਆਂ ਦੇ ਲਈ ਬਹੁਤ ਨਵੇਂ ਨਵੇਂ ਪੀਸਿਸ ਜਿਹੜੇ ਹੈਗੇ ਆ ਆਏ ਹੋਏ। ਹਾਂਜੀ ਸਰ, ਫਸਟ ਆਫ ਆਲ ਤਾਂ ਐਜੂਕੇਸ਼ਨ ਦੇ ਪੱਖ ਤੋਂ ਦੇਖੀਏ ਤਾਂ ਮਾਲਵਾ ਕੋਲੇਜ ਇਜ਼ ਦਾ ਬੈਸਟ ਇਨ ਦਾ ਏਰੀਆ। ਤੁਸੀਂ ਦੇਖੋ ਸਰ, ਸਾਰਿਆਂ ਤੋਂ ਬੈਸਟ ਤਾਂ ਸਾਡੇ ਕੋਲੇਜ ਦੇ ਵਿੱਚ ਇਹ ਹੈ, ਗਰਲਸ ਦੀ ਫੀਸ ਹੈ ਜਿਹੜੀ ਉਹ ਅੱਧੀ ਹੈ ਜਿਹੜੀ ਸਾਡੇ ਕੋਲੇਜ ਦੇ ਵਿੱਚ ਲੱਗਦੀ ਹੈ, ਹਾਫ ਫੀਸ ਲੱਗਦੀ ਹੈ। ਉਹ ਬੋਇਜ਼ ਦੀ ਜਿਹੜੀ ਫੁੱਲ ਫੀਸ ਹੈ ਉਹਦੇ ਵਿੱਚ ਵੀ ਇਹਨਾਂ ਨੂੰ ਕੰਸੈਸ਼ਨ ਮਿਲਦਾ ਹੈ ਬਿਹਾਫ ਆਫ ਅ ਪਰਸੈਂਟੇਜ, ਕਿਉਂਕਿ ਲਾਈਕ 60% ਬੱਚੇ ਦੇ ਨੰਬਰ ਆਉਂਦੇ ਨੇ ਤਾਂ ਅਸੀਂ ਉਹਦੇ ਵਿੱਚ ਉਹਨੂੰ 5000 ਫੀਸ ਲੈਸ ਕਰ ਦਿੰਦੇ ਹਾਂ। ਜੇ ਉਹਨਾਂ ਦੇ 70% ਨੰਬਰ ਆਉਂਦੇ ਨੇ ਤਾਂ ਅਸੀਂ 7000 ਫੀਸ ਲੈਸ ਕਰ ਦਿੰਦੇ ਹਾਂ, ਅਤੇ ਜੇ 80 ਅਬਾਵ ਆਉਂਦੇ ਆ ਤਾਂ 8500 ਰੁਪਇਆ ਫੀਸ ਲੈਸ ਕਰ ਦਿੰਦੇ ਹਾਂ। ਉਸੇ ਕਰਕੇ ਸਾਡੇ ਕੋਲ ਬੱਚੇ ਆ ਜਿਹੜੇ ਪੂਅਰ ਫੈਮਿਲੀਜ਼ ਦੇ ਬੱਚੇ ਹੁੰਦੇ ਆ, ਜਿਹੜੇ ਵਧੀਆ ਕੋਰਸ ਨਹੀਂ ਕਰ ਪਾਉਂਦੇ, ਉਹਨਾਂ ਨੂੰ ਇਹ ਜਿਹੜਾ ਇੱਕ ਚਾਂਸ ਮਿਲਦਾ ਤਾਂ ਉਹ ਬੱਚੇ ਆ ਕੇ ਸਾਡੇ ਕੋਲ ਐਡਮਿਟ ਹੁੰਦੇ ਆ। ਅਤੇ ਇਹਨਾਂ ਬੱਚਿਆਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਐਜੂਕੇਸ਼ਨ ਬਾਰੇ, ਕੋਲੇਜ ਦੇ ਮਾਹੌਲ ਬਾਰੇ ਐਂਡ ਅਦਰ ਥਿੰਗਸ। ਬੱਚੇ ਨੇ ਸਾਡੇ ਪਿਆਰੇ ਪਿਆਰੇ ਪੜ੍ਹ ਰਹੇ ਨੇ ਇੱਥੇ, ਬੇਟਾ ਸਵਾਗਤ ਹੈ ਤੁਹਾਡਾ, ਕਿੱਦਾਂ ਦਾ ਐਟਮੋਸਫੇਅਰ ਹੈ, ਕੀ ਕਹਿਣਾ ਚਾਹੁੰਦੇ? ਸਰ ਵਧੀਆ ਕੋਲੇਜ, ਮਤਲਬ ਪੜ੍ਹਾਈ ਵਧੀਆ, ਲੈਕਚਰ ਜਿਹੜੇ ਪੜ੍ਹਾਉਂਦੇ ਸੀ ਟੀਚਰ ਉਹ ਵਧੀਆ ਪੜ੍ਹਾਉਂਦੇ ਆ ਔਰ ਵਧੀਆ ਇੱਥੇ। ਹਾਂਜੀ ਹਾਂਜੀ, ਬੇਟਾ ਕਿੱਦਾਂ ਮਹਿਸੂਸ ਕਰਦੇ ਹੋ ਪੜ੍ਹ ਕੇ? ਬਹੁਤ ਵਧੀਆ ਸਰ, ਤੁਸੀਂ ਸਾਰਾ ਫਰੈਂਡਲੀ ਮਾਹੌਲ ਹੈ, ਸਾਰੇ ਟੀਚਰ ਆਪ ਦੇ ਨਾਲ ਵਧੀਆ ਰਹਿੰਦੇ ਆ, ਜਿਵੇਂ ਕਿ ਆਪਾਂ ਫੈਮਿਲੀ 'ਚ ਰਹਿੰਦੇ ਹੁੰਦੇ ਹਾਂ ਸਾਡੇ ਟੀਚਰ। ਕੀ ਕਹਿਣਾ ਚਾਹੋਗੇ ਕਿ ਅੱਜ ਆਪਾਂ ਇੰਸਟਾ ਵਾਲੇ ਅਤੇ ਫੇਸਬੁੱਕ ਵਾਲੇ ਹਾਂ ਔਰ ਇਹ ਜਿਹੜੇ ਟੀਚਰ ਸਾਡੇ ਉਹ ਵੀ ਇੰਟਲੈਕਚੁਅਲ ਨੇ, ਉਹ ਵੀ ਪੜ੍ਹ ਕੇ ਉੱਦਾਂ ਦੀ ਨਹੀਂ ਵੀ ਆਪਾਂ ਨੂੰ ਡਾਟਾ ਲਾ ਕੇ ਉਹ ਆ ਜਾਂਦੇ ਆ, ਜਦੋਂ ਅਸੀਂ ਉਹਨਾਂ ਨੂੰ ਕੁਐਸਚਨ ਕਰਦੇ ਉਹ ਵੀ ਸਾਨੂੰ ਪੂਰਾ ਸੈਟਿਸਫਾਈ ਕਰਦੇ ਆ, ਪੂਰਾ ਸੈਟਿਸਫਾਈ ਕਰਦੇ। ਅੱਜ ਵੀ ਮੈਂ ਆਪਣੇ ਲੈਕਚਰ ਤੋਂ ਪੁੱਛਿਆ ਸੀ, ਸਾਰਾ ਉਹਨਾਂ ਨੇ ਸਮਝਾਇਆ, ਸਾਰਾ ਪ੍ਰੋਪਰ ਸਮਝਾਇਆ, ਇੱਦਾਂ ਹੀ ਹੁੰਦਾ ਫਸਟ ਲੈਕਚਰ ਜਿਵੇਂ ਸਾਡਾ ਡਾਟਾ ਸਟਰਕਚਰ ਦਾ ਹੁੰਦਾ ਉਹਦੇ ਵਿੱਚ ਕੁਛ ਕੁਛ ਨਹੀਂ ਹੋਵੇ ਸਾਰਾ ਸਮਝਾਇਆ। ਬੇਟਾ ਸ਼ਹਿਰ ਦੀ ਇੱਕ ਐਸੀ ਇੰਸਟੀਟਿਊਸ਼ਨ ਜਿਹੜੀ ਗ੍ਰੀਨਰੀ ਦੇ ਨਾਲ ਲੈਸ ਹੈਗੀ ਆ ਔਰ ਟੀਚਰ ਜਿਹੜੇ ਵੈਲ ਕੁਆਲੀਫਾਈਡ ਨੇ, ਕਿਵੇਂ ਕਿੱਦਾਂ ਲੱਗਦਾ ਤੁਹਾਨੂੰ? ਬਹੁਤ ਅੱਛਾ ਲੱਗਦਾ ਜੀ, ਸਾਨੂੰ ਇੰਨਾ ਪੜ੍ਹਨ ਦਾ ਮੌਕਾ ਮਿਲਿਆ ਔਰ ਲੱਗਦਾ ਵੀ ਵੀ ਆਰ ਗੋਇੰਗ ਫਾਰ ਦੀ ਜੋਬ, ਜਿਵੇਂ ਅਲੂਮਨੀ ਜਿਹੜੀ ਹੈਗੀ ਆ ਸਾਰੀ ਸੈੱਟ ਹੋ ਜਾਂਦੀ ਆ, ਬੈਂਕਾਂ ਇੱਥੇ ਹੁੰਦੀਆਂ, ਕੰਪਨੀਆਂ ਇੱਥੇ ਹੁੰਦੀਆਂ। ਜ਼ਰੂਰ ਸਰ, ਪਹਿਲਾਂ ਵਾਲੇ ਸਟੂਡੈਂਟਸ ਵੀ ਕਾਫੀ ਪੜ੍ਹ ਕੇ ਜੋਬਸ 'ਤੇ ਲੱਗਦੇ ਆ, ਮੈਨੂੰ ਵੀ ਉਮੀਦ ਹੈ ਮੈਂ ਵੀ ਲੱਗੂੰਗਾ। ਬਹੁਤ ਵਧੀਆ ਸਰ, ਕਿੱਥੋਂ ਆਇਓ? ਮੈਂ ਫਰੀਦਕੋਟ ਤੋਂ। ਫਰੀਦਕੋਟ ਦੇ ਇੱਥੇ ਪੜ੍ਹ ਰਹੇ ਹਾਂ ਮਾਲਵਾ ਕਾਲਜ ਨੂੰ, ਮਤਲਬ ਕਿਉਂਕਿ ਤੁਹਾਡੇ ਇੰਨੇ ਕਾਲਜ ਆਉਂਦੇ ਆ ਅਤੇ ਫਰੀਦਕੋਟ ਤੋਂ ਇੱਥੇ ਪ੍ਰੈਫਰ ਕਰਦੇ ਹੋ ਮਾਲਵਾ? ਹਾਂਜੀ ਸਰ, ਇੱਥੇ ਦਾ ਸਰ ਮਾਹੌਲ ਵਧੀਆ ਸਰ। ਬੇਟਾ ਕਿੱਦਾਂ ਮਹਿਸੂਸ ਕਰ? ਵਧੀਆ ਕਾਲਜ, ਟੀਚਰ ਵਧੀਆ, ਸਾਰੇ ਵਧੀਆ। ਪੀ ਸੀ ਵਗੈਰਾ ਟਾਈਮ ਪੂਰਾ ਮਿਲਦਾ ਹੁੰਦਾ ਨਹੀਂ ਵੀ? ਪੀ ਸੀ ਦੇ ਟਾਈਮ ਹੀ ਨਹੀਂ ਮਿਲਦਾ? ਨਹੀਂ ਮਿਲਦਾ ਜੀ, ਵਧੀਆ। ਕਿੱਦਾਂ ਤੁਹਾਡਾ ਐਟਮੋਸਫੇਅਰ? ਬਹੁਤ ਵਧੀਆ, ਸਟੱਡੀ ਵਧੀਆ ਹੋ ਗਈ? ਹਾਂਜੀ। ਬੇਟਾ ਕਿੱਦਾਂ? ਹਾਂਜੀ ਟੀਚਰ ਸਾਰੇ ਵਧੀਆ, ਲੈਕਚਰ ਦੇ ਵਧੀਆ ਪੜ੍ਹਾਉਂਦੇ, ਟਾਈਮ ਵਧੀਆ ਲੈਕਚਰ ਲੱਗਦਾ। ਬੇਟਾ ਕਿੱਦਾਂ? ਸਰ ਬਹੁਤ ਵਧੀਆ ਕਾਲਜ, ਵਧੀਆ ਪੜ੍ਹਾਈ ਹੋ ਗਈ, ਐਜੂਕੇਸ਼ਨ ਸਰ ਜਾ ਕਰ ਕੀ ਕਹਿਣਾ ਚਾਹੋਗੇ ਕਿ ਆਰਾਊਂਡਿੰਗ ਹੈ ਕਾਲਜ, ਇਹ ਕਾਲਜ ਦਾ ਮਾਇੰਡ ਹੈ ਕਿ ਅਸੀਂ ਇਹਨਾਂ ਨੂੰ ਆਰਾਊਂਡਿੰਗ ਡਿਵੈਲਪਮੈਂਟ ਕਰਾਉਣੀ ਹੈ। ਵਧੀਆ ਕਾਲਜ, ਕਿਹੜੀ ਜਗ੍ਹਾ ਤੋਂ ਆਉਂਦੇ ਪੁੱਤਰ? ਬੱਲੂਆਣੇ ਤੋਂ। ਬੇਟਾ ਕਿੱਦਾਂ ਮਹਿਸੂਸ ਕਰ? ਵਧੀਆ ਸਰ। ਕਿੱਦਾਂ ਦੀ ਪੜ੍ਹਾਈ ਹੈ? ਵਧੀਆ ਪੜ੍ਹਾਈ ਹੈ, ਵਧੀਆ ਲੈਕਚਰ ਲੱਗਦੇ ਆ, ਲੱਗਦਾ ਵੀ ਪੋਜ਼ਿਟਿਵਿਟੀ ਆ ਰਹੀ ਆ। ਹਾਂਜੀ ਹਾਂਜੀ, ਬਹੁਤ। ਇੰਡੀਆ 'ਚ ਰਹਿਣਾ ਕਿ ਬਾਹਰ ਜਾਣਾ? ਨਹੀਂ ਨਹੀਂ, ਇੱਧਰ ਹੀ ਰਹਿਣਾ ਜੀ। ਵੈਰੀ ਗੁੱਡ। ਹਾਂਜੀ ਬੇਟਾ,
ਕਿੱਦਾਂ ਮਹਿਸੂਸ ਕਰ ਰਹੇ ਕਿਉਂਕਿ ਇਸ ਕਾਲਜ ਉੱਤੇ ਆਏ ਹਾਂ, ਇੱਕ ਮਾਇੰਡ ਸੈਟ ਅਪ, ਇੱਕ ਥੋੜ੍ਹੀ ਜਿਹੀ ਭਾਵਨਾ ਵੀ ਇੱਦਾਂ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਫੀਡ ਕਰਾਂਗੇ ਘਰਦਿਆਂ ਨੂੰ ਵੀ, ਮਤਲਬ ਇੱਦਾਂ ਦੀ ਫੀਡ ਲੱਗ ਰਹੀ ਹੈ ਫੀਲਡਿੰਗ ਬੇਟਾ, ਕਿੱਦਾਂ ਮਹਿਸੂਸ ਕਰ ਰਹੇ? ਪੂਰਾ ਟ੍ਰਸਟ ਵਧੀਆ। ਕਿਹੜੀ ਥਾਂ ਤੋਂ ਆਉਂਦੇ ਪੁੱਤ? ਸਰਦਾਰਗੜ੍ਹ ਤੋਂ। ਸਰਦਾਰਗੜ੍ਹ ਤੋਂ ਬੇਟਾ, ਕਿੱਦਾਂ ਮਹਿਸੂਸ ਕਰ ਦੋ? ਵਧੀਆ ਪੜ੍ਹਾਈ ਇੱਥੇ ਬੇਟਾ? ਇੰਜੋਇੰਗ? ਯੈਸ ਸਰ। ਹਾਂਜੀ, ਬਹੁਤ ਵਧੀਆ ਮਹਿਸੂਸ ਕਰ ਰਹੇ। ਕਿੱਦਾਂ ਲੱਗ ਰਿਹਾ? ਬੱਚਿਆਂ ਦੇ ਜਿਹੜੇ ਐਨਰਜੀ ਲੈਵਲਸ ਹੈਗੇ ਆ, ਹਾਲਾਂਕਿ 12-1 ਵਜੇ ਤੱਕ ਤਾਂ ਡਾਊਨ ਜਿਹੇ ਹੋ ਜਾਂਦੇ ਆ, ਪਰ ਇੱਥੇ ਤਾਂ ਪੂਰੀ ਐਨਰਜੀ ਹੋਣੀ ਆਈ ਲੱਗਦੀ ਬੱਚਿਆਂ ਦੇ ਵਿੱਚ। ਔਰ ਆਪਾਂ ਆਮ ਕਾਲਜਾਂ ਜਾਂਦੇ ਹਾਂ, ਬੋਲਣਾ ਵੀ ਬੱਚੇ ਮੁਸ਼ਕਲ ਸਮਝਦੇ, ਪਰ ਇੱਥੇ ਤਾਂ ਸਾਰੇ ਬੱਚੇ ਸਾਡੇ ਬੜੇ ਐਨਰਜੈਟਿਕ ਨੇ। ਬੇਟਾ, ਕਿੱਦਾਂ ਮਹਿਸੂਸ ਕਰ ਦਿਓ? ਕੀ ਕਹਿਣਾ ਚਾਹੋ? ਕਿਉਂਕਿ ਟੀਚਰਸ ਜਿਹੜੇ ਹੈਗੇ ਨੇ, ਉਹਨਾਂ ਦਾ ਮਾਇੰਡ ਇਹ ਆ ਕਿ ਅਸੀਂ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਤਾਲੀਮ ਦੇਣੀ ਹੈ, ਔਰ ਕੋਈ ਚੀਜ਼ ਨਹੀਂ ਵੀ ਆਉਂਦੀ ਚਾਹੇ ਮੈਡਮ ਤੋਂ ਘਰ ਜਾ ਕੇ ਪੁੱਛ ਲਓ, ਫਿਰ ਵੀ ਦੱਸ ਦਿੰਦੇ। ਹਾਂਜੀ ਸਰ, ਪਹਿਲਾਂ ਸਕੂਲ ਦੇ ਵਿੱਚ ਤਾਂ ਥਿਓਰੀਕਲੀ ਪੜ੍ਹਦੇ ਸੀ, ਹੁਣ ਬਟ ਜਦੋਂ ਪੀਸੀ ਦੇ ਉੱਪਰ ਪ੍ਰੈਕਟੀਕਲ ਕਰਦੇ ਹਾਂ ਤਾਂ ਜ਼ਿਆਦਾ ਸਮਝ ਆਉਂਦਾ, ਟੀਚਰਸ ਵੀ ਬਹੁਤ ਵਧੀਆ ਸਮਝਾਉਂਦੇ। ਲੱਗਦਾ ਵੀ ਫੰਡੇ ਜੇ ਕਲੀਅਰ ਹੋ ਰਿਹਾ ਜ਼ਿੰਦਗੀ ਦੇ ਵਿੱਚ ਵੀ, ਆਪਾਂ ਨੂੰ ਜਿਹੜੀਆਂ ਚੀਜ਼ਾਂ ਨਹੀਂ ਮਤਲਬ ਪਹਿਲਾਂ ਆਉਂਦੀਆਂ ਸੀਗੀਆਂ ਹੁਣ ਹੌਲੀ ਹੌਲੀ। ਹਾਂਜੀ, ਬੇਟਾ ਕਿੱਦਾਂ ਮਹਿਸੂਸ ਕਰਦੇ? ਕਿੱਦਾਂ ਦੀ ਪੜ੍ਹਾਈ ਇੱਥੇ? ਟੀਚਰ ਫੈਕਲਟੀ ਸਾਰੀ? ਬੇਟਾ ਕੀ ਕਹਿਣਾ ਚਾਹੋ? ਕਿ ਪ੍ਰੈਕਟੀਕਲ ਤੇ ਪੂਰਾ ਐਕਸਰਸਾਈਜ਼ ਕਰਦੇ ਨੇ ਇਹ, ਨਾਲ ਇਕੱਲੇ ਥਰੈਟੀਕਲ ਹੀ ਨਹੀਂ, ਪ੍ਰੈਕਟੀਕਲ ਤੇ ਵਧੀਆ ਐਕਸਰਸਾਈਜ਼ ਕਰਦੇ। ਤੁਹਾਡੀ ਪਹਿਲਾਂ ਦੀ ਬੋਡੀ ਲੈਂਗੁਏਜ ਤਾਂ ਹੁੰਦੀ ਫਰਕ ਲੱਗਦਾ ਤੁਹਾਨੂੰ ਜਦੋਂ ਪਹਿਲਾਂ ਲੱਗਣਾ ਸੀਗਾ ਇੱਥੇ? ਕਿਹੜੀ ਜਗ੍ਹਾ ਪਾ? ਹਾਂਜੀ ਬੇਟਾ, ਲੱਗ ਰਿਹਾ ਕਿ 1 ਵਜੇ ਦਾ ਟਾਈਮ ਆ ਅਤੇ ਤੁਹਾਡੇ ਅੱਖਾਂ ਦੇ ਵਿੱਚ ਗਲੋ ਸਾਰੇ ਟੀਚਰਾਂ ਦੇ ਇੰਨਾ ਜ਼ਿਆਦਾ, ਕਹਿ ਜੇ ਵਿਟਾਮਿਨ ਖਿਲਾਉਂਦੇ ਮਾਲਵੇ ਵਾਲੇ? ਸਰ ਕੁਛ ਨਹੀਂ, ਬਸ ਕੰਟੀਨਿਊਸਲੀ ਲੈਕਚਰ ਲਗਾ ਰਹੇ ਹਾਂ, ਅਭੀ ਬੱਚੋਂ ਕੋ ਲੈਕਚਰ ਹੀ ਥਾ, ਲੈਕਚਰ ਮੇਂ ਸੇ ਹੀ ਆਏ ਹਾਂ, ਅਭੀ ਮੈਸੇਜ ਆਇਆ ਥਾ ਕਿ ਨੀਚੇ ਬੁਲਾਇਆ ਗਿਆ ਹੈ, ਤੋ ਬਸ ਮੈਂ ਤਾਂ ਆਪਣਾ ਲੈਕਚਰ ਹੀ ਡਿਲੀਵਰ ਕਰ ਰਹੀ ਸੀ, ਤੋ ਫਿਰ ਅਭੀ ਬਸ ਨੀਚੇ ਆਏ ਹਾਂ। ਮੈਨੂੰ ਕੀ ਕਹਿਣਾ ਚਾਹੋਗੇ ਕਿ ਬੱਚੇ ਵੀ ਪੋਲਿਸ਼ ਕਰ ਰਹੇ ਆਪਾਂ ਨੂੰ, ਕਿਉਂਕਿ ਜੋ ਆਪਾਂ ਨੂੰ ਅੱਜ ਦਾ ਜਿਹੜਾ ਯੁੱਗ ਹੈਗਾ ਇੰਸਟਾ ਦਾ, ਫੇਸਬੁੱਕਾਂ ਦਾ, ਉਹ ਵਾਲੀਆਂ ਪੜ੍ਹਾਈਆਂ ਅਤੇ ਅੱਜ ਦੀ ਪੜ੍ਹਾਈ 'ਚ ਬੜਾ ਫਰਕ ਆ, ਬੱਚੇ ਬੜੇ ਇੰਟਲੈਕਚੁਅਲ ਹੋ ਚੁੱਕੇ ਆ। ਹਾਂਜੀ ਸਰ, ਆਜ ਸਰ ਪਹਿਲੇ ਸੋਰਸ ਆਫ ਸਟੱਡੀ ਬਹੁਤ ਕਮ ਹੋਤਾ ਥਾ, ਇੱਕ ਲਿਮਿਟਿਡ ਹੀ ਹੋਤਾ ਥਾ, ਹਮ ਬੁੱਕਸ ਕੇ ਥਰੂ ਹੀ, ਲੇਕਿਨ ਅੱਜ ਕੱਲ੍ਹ ਕਿਆ ਹੈ, ਬੱਚੋਂ ਕੇ ਪਾਸ ਬਹੁਤ ਸਾਰੇ ਸੋਰਸਿਸ ਹੈ, ਉਹ ਕਹੀਂ ਸੇ ਵੀ ਨੌਲੇਜ ਜੋ ਹੈ ਵੋ ਗੇਨ ਕਰ ਸਕਤੇ ਹੈ, ਬਾਏ ਸੋਸ਼ਲ ਮੀਡੀਆ, ਬਾਏ ਗਰੁੱਪਸ ਐਂਡ ਐਜੂਕੇਸ਼ਨ ਇੰਸਟੀਟਿਊਸ਼ਨਸ ਕੇ ਥਰੂ, ਜੋ ਉਹਨਾਂ ਨੇ ਔਨਲਾਈਨ ਜੋ ਆਪਣਾ ਸਟੱਡੀ ਜੋ ਹੈ ਔਨਲਾਈਨ ਬਣਾਇਆ ਹੋਇਆ ਹੈ ਉਸਕੇ ਥਰੂ, ਮਤਲਬ ਕਿ ਅੱਜ ਕੱਲ੍ਹ ਬੱਚੇ ਕਈ ਨੌਲੇਜ ਜੋ ਹੈ ਉਹ ਬਹੁਤ ਜਗ੍ਹਾ ਸੇ ਲੈ ਸਕਤੇ, ਪਹਿਲੇ ਉਨਕੇ ਪਾਸ ਇਤਨਾ ਉਹ ਨਹੀਂ ਥਾ ਸੋਰਸ। ਫੀਲਿੰਗ ਕੈਸਾ ਮਹਿਸੂਸ ਕਰ ਰਹੇ ਆਪ ਇਸ ਕਾਲਜ ਮੇਂ? ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਕਿਹੜੀ ਕਲਾਸ ਪੜ੍ਹਦੇ ਹੋ? MC ਫਸਟ ਈਅਰ। MC ਫਸਟ ਈਅਰ, ਹਾਂਜੀ। ਕੀ ਕਹਿਣਾ ਚਾਹੋਗੇ ਕਿ ਇਸ ਕਾਲਜ ਦੀ ਜਿਹੜੀ ਲੁਮਨੀ ਹੈਗੀ ਆ, ਜਦੋਂ ਆਪਾਂ ਦੇਖਦੇ ਹਾਂ ਕਿ ਜੌਬ ਓਰੀਐਂਟਡ ਹੈ ਔਰ ਪਹਿਲੀ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਟਰਾਈ ਕਰਦੀਆਂ ਵੀ ਇੱਥੋਂ ਦੇ ਬੱਚਿਆਂ ਨੂੰ ਅਸੀਂ ਲੈ ਕੇ ਜਾਈਏ? ਇੱਕ ਕਾਲਜ ਬਹੁਤ ਵਧੀਆ ਹੈਗਾ, ਬਹੁਤ ਵਧੀਆ ਸਟੱਡੀ ਹੁੰਦੀ ਹੈ, ਮੈਨੂੰ 4 ਸਾਲ ਹੋ ਗਏ ਇਸ ਕਾਲਜ ਪੜ੍ਹਦੀ ਨੂੰ, ਅਤੇ ਟੀਚਰਸ ਵਗੈਰਾ ਸਭ ਬਹੁਤ ਵਧੀਆ ਹੈਗਾ, ਜੋਬ ਓਪਰਚੁਨਿਟੀ ਬਹੁਤ ਵਧੀਆ ਮਿਲ ਸਕਦੀ ਹੈ, ਇਹ ਕੰਪਿਊਟਰ ਡਿਪਾਰਟਮੈਂਟ ਬੱਚੇ ਬਹੁਤ ਮਿਹਨਤ ਕਰਦੇ ਆ, ਅਤੇ ਉਹਨਾਂ ਨੂੰ ਦਿਸਦਾ ਵੀ ਇਸ ਡਿਪਾਰਟਮੈਂਟ ਬੱਚੇ ਅੱਗੇ ਚੱਲ ਸਕਦੇ, ਜੋਬ ਕਰ ਸਕਦੇ ਆ। ਹਾਂਜੀ, ਬਹੁਤ ਵਧੀਆ। ਬੇਟਾ ਕਿੱਦਾਂ ਮਹਿਸੂਸ ਕਰਦੇ ਹੋ? ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਕੌਣ ਸੀ ਕਲਾਸ ਮੈਂ ਆਪਣੀ? ਬੀਕੌਮ ਫਸਟ ਈਅਰ। ਬੀਕੌਮ ਫਸਟ ਈਅਰ, ਕਿਆ ਲੱਗਤਾ ਹੈ ਕਿ ਅੱਜ ਜੋ ਜ਼ਮਾਨਾ ਹੈ ਉਹ ਸੀਓ ਕਾ ਹੈ, ਆਹ ਜ਼ਮਾਨਾ ਹੈ ਐਡਵੋਕੇਟਸ ਕਾ ਹੈ, ਆਹ ਜ਼ਮਾਨਾ ਜੋ ਹੈ ਵੋ ਸੀ ਐੱਸ ਕਾ ਹੈ,
क्या कहना चाहेंगे कि ये जो फील्ड है कॉमर्स का बहुत ही ज़्यादा हायर पे जा रहा है? यस। कौन सी क्लास में पढ़ते हैं? बी कॉम फर्स्ट ईयर। क्या कहना चाहेंगे कि पूरे प्रोस्पेक्ट में कि हम लोग तो जॉब ऑरिएंटेड हो ही जाएंगे? मैं सर इस पर डिपेंड करता है भी हम कितना मेहनत करते हैं। अगर हम मतलब ऐसे रेगुलर क्लासेस वगैरह लगाएंगे, स्टडी वगैरह करेंगे तो जॉब में हमें मिल सकती है। ईस्ट और वेस्ट ਮੇਰਾ ਨੇਮ ਅਮਰਜੋਤ ਸਿੰਘ। ਮੈਂ ਮਾਲਵਾ ਕਾਲਜ ਤੋਂ ਵਿੱਚ 3 ਸਾਲ ਤੋਂ ਇੱਥੇ ਐਜ ਏ ਅਸਿਸਟੈਂਟ ਪ੍ਰੋਫੈਸਰ ਵਰਕਿੰਗ ਤੋਂ। ਸਰ ਕੀ ਕਹਿਣਾ ਚਾਹੋਗੇ ਕਿ ਇੱਥੋਂ ਦੀ ਜਿਹੜੀ ਕਮੇਟੀ ਹੈ ਉਹਨਾਂ ਦਾ ਮਾਇੰਡ ਇਹ ਹੈ ਕਿ ਅਸੀਂ ਵਿੱਦਿਆ ਦਾ ਦਾਨ ਦੇਣਾ, ਔਰ ਇਹ ਇੱਕ ਨੋਨ ਪ੍ਰੋਫਿਟ ਔਰਗਨਾਈਜੇਸ਼ਨ ਆ ਜਿਹਦੇ 'ਚ ਇਹ ਨਹੀਂ ਹੈ ਵੀ ਪ੍ਰੋਫਿਟ ਮੰਗਣ ਲੋਕ, ਇਹ 'ਚ ਤਾਂ ਇਹ ਹੈ ਵੀ ਦੱਸੋ ਕੀ ਚਾਹੀਦਾ ਹੋਰ, ਉਹ ਕਮੇਟੀ ਵਿਚਾਰੀ ਆਪ ਚਾਹੇ ਆਪਣੀ ਜਿਬਾਂ 'ਚ ਪਏ। ਸਭ ਤੋਂ ਵਧੀਆ ਚੀਜ਼ ਜਿਹੜੇ ਮਾਲਵਾ ਕਾਲਜ ਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਿੱਚ ਹੈਗੀ ਜੀ ਗਰਲਸ ਦੀ 50% ਫੀ ਕਨਸੈਸ਼ਨ ਹੈ, ਜਿਹੜਾ ਹੋਰ ਕੋਈ ਵੀ ਔਰਗਨਾਈਜੇਸ਼ਨ ਕੋਈ ਵੀ ਇੰਸਟੀਟਿਊਟ ਇੱਥੇ ਨਹੀਂ ਦੇ ਰਿਹਾ। ਸਭ ਤੋਂ ਵਧੀਆ ਗੱਲ ਇਹ ਹੈ ਜੀ ਮਾਲਵਾ ਕਾਲਜ ਜਿਹੜਾ ਹੈਗਾ ਬਠਿੰਡਾ ਸਿਟੀ ਦੇ ਬਿਲਕੁਲ ਨਾਲ ਜੁਆਇੰਟ ਹੈਗਾ, ਇੱਥੇ ਟਰਾਂਸਪੋਰਟ ਫੈਸਿਲਿਟੀ ਹੈ ਜਿਹੜੀ ਲੋਕਲ ਉਹ ਫਰੀ ਦੇ ਵਿੱਚ ਦਿੱਤੀ ਜਾਂਦੀ ਹੈ। ਸਭ ਤੋਂ ਵਧੀਆ ਗੱਲ ਹੈ 50% ਜਿਹੜਾ ਫੀ ਕਨਸੈਸ਼ਨ ਗਰਲਸ ਲਈ ਹੈ ਉਹ ਬਹੁਤ ਵਧੀਆ ਜਿਹੜਾ ਉਪਰਾਲਾ ਹੈ ਜਿਹੜਾ ਸੁਸਾਇਟੀ ਦਾ ਜੀ। ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੇਰਾ ਡਿਪਾਰਟਮੈਂਟ ਆਰਟਸ ਹੈ ਅਤੇ ਪੰਜਾਬੀ ਮੇਰਾ ਸਬਜੈਕਟ ਹੈ ਜੀ। ਔਰ ਕੀ ਕਹਿਣਾ ਚਾਹੋਗੇ ਕਿ ਇੱਥੇ ਤੁਸੀਂ ਪਰਸਨੈਲਿਟੀ ਡਿਵੈਲਪਮੈਂਟ 'ਤੇ ਬੜਾ ਐਮਸਾਈਜ਼ ਕਰਾਉਂਦੇ ਹੋ ਬੱਚਿਆਂ ਨੂੰ, ਉਹਨਾਂ 'ਚ ਐਨਰਜੈਟਿਕ ਵੇ ਦੇ ਨਾਲ ਗੱਲ ਕਰਨੀ, ਉਹਨਾਂ ਨੂੰ ਇੱਕ ਅੱਛੀ ਜਿਹੜੀ ਹੈਗੀ ਆ ਮਾਇੰਡ ਸੈਟਅਪ ਉਹਨਾਂ ਦੀ ਫਟੀ? ਦੇਖੋ ਜੀ, ਅੱਜ ਦੇ ਸਮੇਂ 'ਚ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ ਉਸ ਤਰ੍ਹਾਂ ਦੇ ਹਾਲਾਤਾਂ 'ਚ ਉਸ ਤਰ੍ਹਾਂ ਦੀ ਸਿੱਖਿਆ ਦੇਣੀ ਜਿਹੜੀ ਜ਼ਰੂਰੀ ਆ। ਅਸੀਂ ਆਪਣੇ ਕਾਲਜ ਰਾਹੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਅੱਜ ਦੇ ਹਾਲਾਤਾਂ ਦੇ ਮੁਤਾਬਕ ਜਿਹੜੀ ਸਿੱਖਿਆ ਦਿੱਤੀ ਜਾਵੇ। ਜਿਵੇਂ ਜਿਵੇਂ ਨਵੀਆਂ ਸਮੱਸਿਆਵਾਂ ਆ ਰਹੀਆਂ ਨੇ, ਦੇਖੋ ਟੈਕਨੋਲੋਜੀ ਦੇ ਵਧਣ ਨਾਲ ਵਿਕਾਸ ਵੀ ਸਾਡਾ ਹੋਇਆ ਅਤੇ ਦੂਸਰੇ ਪਾਸੇ ਬੱਚਿਆਂ ਦਾ ਪੜ੍ਹਨ 'ਚ ਰੁਝਾਨ ਥੋੜ੍ਹਾ ਜਿਹਾ ਘਟਿਆ, ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਬੱਚਿਆਂ ਨੂੰ ਨਵੇਂ ਤਰੀਕਿਆਂ ਨਾਲ ਪੜ੍ਹਾ ਕੇ ਅਤੇ ਉਹਨਾਂ ਦੇ ਅੰਦਰ ਇੱਕ ਇੰਟਰਸਟ ਪੈਦਾ ਕਰੀਏ ਵੀ ਤਾਂ ਜੋ ਉਹ ਕਿਤਾਬਾਂ ਦੇ ਨਾਲ ਜਾਂ ਆਪਣੀ ਪੜ੍ਹਾਈ ਦੇ ਨਾਲ ਜੁੜੇ ਰਹਿਣ। ਕੌਣ ਸੀ ਡਿਪਾਰਟਮੈਂਟ ਆਪ ਤੁਹਾਡੀ? ਅਤੇ ਮੈਨੂੰ ਲੱਗਦਾ ਕਿ ਤੁਸੀਂ ਤਾਂ ਇੱਥੋਂ ਦੇ ਪੜ੍ਹੇ ਇੱਥੇ ਪੜ੍ਹਾ ਰਹੇ ਹੋ ਜਾਂ? ਹਾਂਜੀ ਹਾਂਜੀ ਸਰ, ਮੈਂ ਇੱਥੋਂ ਹੀ ਪੜ੍ਹਿਆ ਜੀ, 2013 ਦਾ ਪਾਸ ਆਊਟ ਹਾਂ ਜੀ, ਅਤੇ ਮੈਨੂੰ ਇੱਥੇ ਟੀਚਿੰਗ ਕਰਦੇ ਨੂੰ 6 ਸਾਲ ਹੋ ਗਏ ਜੀ। ਕੀ ਕਹਿਣਾ ਚਾਹੋਗੇ ਕਿ ਇੱਥੇ ਪੜ੍ਹੇ ਇੱਥੇ ਪੜ੍ਹਾ ਰਹੇ ਹੋ, ਔਰ ਬੜਾ ਸਪਨਾ ਹੁੰਦਾ ਜਦੋਂ ਅਸੀਂ ਪੜ੍ਹਦੇ ਸੀ ਜਿਹੜੀਆਂ ਪ੍ਰੋਬਲਮ ਆਉਂਦੀਆਂ ਸੀ ਉਹ ਤੁਸੀਂ ਬੱਚਿਆਂ ਨੂੰ ਨਹੀਂ ਆਉਣ ਦਿੰਦੇ? ਹਾਂਜੀ, ਕਿਉਂਕਿ ਮੇਰਾ ਸਬਜੈਕਟ ਫਿਜ਼ੀਕਲ ਐਜੂਕੇਸ਼ਨ ਆ ਅਤੇ ਸਾਡੇ ਨਾਲ ਹੀ ਇੱਥੇ ਕਾਲਜ ਦੂਸਰਾ ਫਿਜ਼ੀਕਲ ਐਜੂਕੇਸ਼ਨ, ਉੱਥੇ ਮੇਰੇ ਟੀਚਰ ਪਹਿਲਾਂ ਰਹੇ ਆ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ, ਚੰਗੀ ਸਿੱਖਿਆ ਦਿੱਤੀ ਹੈ ਜੀ, ਉਹੀ ਸਿੱਖਿਆ ਅਸੀਂ ਅੱਗੇ ਬੱਚਿਆਂ ਨੂੰ ਦੇਣੀ ਚਾਹੁੰਦੇ ਹਾਂ। ਹੁਣ ਜਿਵੇਂ ਅੱਜ ਕੱਲ੍ਹ ਦਾ ਦੌਰ ਆ ਜੀ, ਨਸ਼ਿਆਂ ਦਾ ਦੌਰ ਆ, ਹੈ ਨਾ, ਅਸੀਂ ਬਹੁਤ ਪ੍ਰੇਰਿਤ ਕਰਦੇ ਹਾਂ ਬੱਚਿਆਂ ਨੂੰ ਵੀ ਆਪਦੀ ਸੰਗਤ ਸਹੀ ਰੱਖੋ, ਨਸ਼ਿਆਂ ਤੋਂ ਬਚੋ, ਕਿਉਂਕਿ ਸਾਰੇ ਮਾਰੂ ਨਸ਼ੇ ਜੀ ਅੱਜ ਕੱਲ੍ਹ। ਮੇਰਾ ਨਾਮ ਦਰਬਾਰ ਸਿੰਘ ਹੈ, ਸਹਾਇਕ ਪ੍ਰੋਫੈਸਰ ਮਾਲਵਾ ਕਾਲਜ ਦੇ ਵਿੱਚ ਪੰਜਾਬੀ ਡਿਪਾਰਟਮੈਂਟ ਦੇ ਕੰਮ ਕਰਦਾ। ਸਰ ਕੀ ਕਹਿਣਾ ਚਾਹੋਗੇ ਕਿ ਪੰਜਾਬੀ ਵਾਲਿਆਂ ਦੀ ਤਾਂ ਐਨਰਜੀ ਬਾਹਲੀ ਜ਼ਿਆਦਾ ਹੁੰਦੀ ਆ, ਪੰਜਾਬੀ ਵਾਲੇ ਤਾਂ ਖੁਸ਼ੀ ਦੇ ਨਾਲ ਲੱਤਪੱਤ ਰਹਿੰਦੇ ਆ, ਔਰ ਪੰਜਾਬੀ ਸਾਡੀ ਮਾਤਰ ਭਾਸ਼ਾ, ਅਸੀਂ ਉਹ ਪੜ੍ਹਾ ਕੇ ਖੁਸ਼ ਇੰਜੋਏ ਕਰਦੇ? ਮਾਤਰ ਭਾਸ਼ਾ ਦੇ ਵਿੱਚ ਹੀ ਪੜ੍ਹਾਉਂਦੇ ਹਾਂ ਜੀ, ਮਾਤਰ ਭਾਸ਼ਾ ਦੇ ਵਿੱਚ ਹੀ ਗੱਲ ਕਰਦੇ ਹਾਂ, ਪਰ ਨਾਲ ਦੇ ਨਾਲ ਮੋਰਲ ਵੈਲਿਊਜ਼ ਜਿਵੇਂ ਨੈਤਿਕ ਕਦਰਾਂ ਕੀਮਤਾਂ ਬੱਚਿਆਂ ਨੂੰ ਦੱਸਦੇ ਹਾਂ। ਇੱਕ ਤਾਂ ਜਿਵੇਂ ਹੁਣ ਨਸ਼ਿਆਂ ਦਾ ਦੌਰ ਬਹੁਤ ਜ਼ਿਆਦਾ ਚੱਲ ਰਿਹਾ, ਉਹਨਾਂ ਤੋਂ ਚੈਕਿੰਗ ਵੀ ਕੀਤੀ ਜਾਂਦੀ ਹੈ, ਬੱਚਿਆਂ ਦੀ ਸਮਝਾਇਆ ਵੀ ਜਾਂਦਾ, ਫਿਰ ਇਸ ਦੇ ਨਾਲ ਵੀ ਕੀ ਪੋਸਟ ਭਰਨੀ ਹੈ, ਕੀ ਆ ਵੀ ਗਾਹਾਂ ਉਹਨਾਂ ਦੇ ਕੈਰੀਅਰ ਬਾਰੇ ਵੀ ਦੱਸਿਆ ਜਾਂਦਾ। ਥੈਂਕ ਯੂ ਸਰ। ਮੈਂ ਇੱਥੇ ਪਿਛਲੇ 12 ਸਾਲਾਂ ਤੋਂ ਜੋਬ ਕਰ ਰਿਹਾ, ਮੈਨੇਜਮੈਂਟ ਸਬਜੈਕਟ ਟੀਚ ਕਰ ਰਿਹਾ, ਮੈਨੇਜਮੈਂਟ ਐਂਡ ਕਾਮਰਸ। ਕੀ ਕਹਿਣਾ ਚਾਹੋਗੇ ਕਿ ਮੈਨੇਜਮੈਂਟ ਟੀਚ ਕਰਦੇ
ਉਸ ਟਾਈਮ ਦੇ 12 ਸਾਲ ਪਹਿਲਾਂ ਦਾ ਅਤੇ ਹੁਣ ਦਾ ਮੈਨੇਜਮੈਂਟ 'ਚ ਫਰਕ ਪੈ ਰਿਹਾ ਹੈਗਾ, ਔਰ ਤੁਸੀਂ ਵੀ ਉਸ ਤਰੀਕੇ ਨਾਲ ਜਿਵੇਂ ਜਿਵੇਂ ਫਰਕ ਪੈ ਰਿਹਾ ਉਵੇਂ ਅਸੀਂ ਇੰਟਲੈਕਚੁਅਲ ਹੋ ਰਹੇ ਹਾਂ, ਅਸੀਂ ਵੀ ਲੋਕਾਂ ਨੂੰ ਬੱਚਿਆਂ ਨੂੰ ਹੋਰ ਨਵੀਂ 'ਚ। ਸਰ ਐਕਚੁਅਲੀ ਪਹਿਲਾਂ ਪੰਜਾਬ ਦੇ ਵਿੱਚ ਨਾ ਸਟੂਡੈਂਟ ਕਾਫੀ ਪਲੇਸਮੈਂਟ 'ਤੇ ਇੰਟਰਸਟਿਡ ਹੈਗੇ ਸੀ ਜੀ, ਬਟ ਹੁਣ ਜਦੋਂ ਦਾ ਆਈਲੈਟਸ ਦਾ ਟ੍ਰੈਂਡ ਚੱਲ ਪਿਆ ਸਟੂਡੈਂਟ ਕਾਫੀ ਅਬਰੋਡ ਜਾਣ ਲੱਗ ਪਏ। ਹੁਣ ਸਟੂਡੈਂਟ ਇਹ ਹੈ ਵੀ ਡਿਗਰੀ ਤਾਂ ਕਰ ਲੈਂਦੇ ਹੈ ਬਟ ਪਲੇਸਮੈਂਟ ਨਹੀਂ ਚਾਹੁੰਦੇ, ਉਹ ਆਈਲੈਟਸ ਕਰਕੇ ਬਾਹਰ ਹੀ ਜਾਣਾ ਚਾਹੁੰਦੇ ਆ ਜੀ। ਥੈਂਕ ਯੂ ਸਰ। ਕੀ ਕਹਿਣਾ ਚਾਹੋਗੇ ਕਾਲਜ ਬਾਰੇ? ਸਰ ਡਿਪਾਰਟਮੈਂਟ ਆਫ ਮੈਨੇਜਮੈਂਟ ਦੀ ਫੈਕਲਿਟੀ ਹਾਂ, ਫਰੋਮ ਲਾਸਟ 3 ਈਅਰਸ ਮੈਂ ਇੱਥੇ ਐਜ਼ ਏ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਹੀ ਹਾਂ। ਇੱਥੋਂ ਦਾ ਇਨਵਾਇਰਮੈਂਟ ਬਹੁਤ ਜ਼ਿਆਦਾ ਵਧੀਆ ਹੈ, ਫਰੈਂਡਲੀ ਹੈ, ਔਰ ਟੀਚਰਸ ਬੱਚੇ ਵੀ ਬਹੁਤ ਧਿਆਨ ਰੱਖਦੇ ਆ। ਇੱਥੇ ਟੀਚਰਸ ਬੇਸਿਕਲੀ ਉਹਨਾਂ ਦਾ ਧਿਆਨ ਇਹ ਹੁੰਦਾ ਵੀ ਕੁਆਲਿਟੀ ਐਜੂਕੇਸ਼ਨ ਦੇਈਏ, ਨਾਲ ਨਾਲ ਕੁਆਂਟਿਟੀ ਦੇ ਨਾਲ ਨਾਲ ਟੀਚਿੰਗ ਮੈਥਡੋਲੋਜੀ ਬਹੁਤ ਜ਼ਿਆਦਾ ਬੈਸਟ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਪ੍ਰੈਕਟੀਕਲ ਦੇ ਨਾਲ ਨਾਲ ਥਰੈਟੀਕਲ ਨੌਲੇਜ ਵੀ ਮਿਲੇ, ਔਰ ਅਸੀਂ ਮਹੀਨੇ ਦੇ ਵਿੱਚ ਜਿਵੇਂ ਡਿਪਾਰਟਮੈਂਟ ਆਫ ਮੈਨੇਜਮੈਂਟ ਹੈ ਇੰਡਸਟਰੀਅਲ ਵਿਜ਼ਿਟ ਵੀ ਕਰਵਾਉਂਦੇ ਹਾਂ, ਰੀਕ੍ਰੀਏਸ਼ਨਲ ਵਿਜ਼ਿਟ ਵੀ ਕਰਵਾਉਂਦੇ ਹਾਂ, ਜਿਹਦੇ ਨਾਲ ਬੱਚਿਆਂ ਨੂੰ ਬਾਹਰ ਦੁਆਰੇ ਇੰਡਸਟਰੀ ਬਾਰੇ ਵੀ ਅੱਜ ਕੱਲ੍ਹ ਕੀ ਚੱਲ ਰਿਹਾ ਕੰਪੀਟੀਸ਼ਨ ਉਹ ਚੀਜ਼ਾਂ ਬੱਚਿਆਂ ਨੂੰ ਨਾਲ ਨਾਲ ਪਤਾ ਲੱਗਦੀਆਂ ਰਹਿਣ ਪੜ੍ਹਾਈ ਦੇ ਨਾਲ। ਮੈਂ ਹੈੱਡ ਆਫ ਡਿਪਾਰਟਮੈਂਟ ਮੈਨੇਜਮੈਂਟ ਐਂਡ ਕਾਮਰਸ ਵਿੱਚੋਂ, ਮੇਰਾ ਨਾਮ ਇੰਦਰਪ੍ਰੀਤ ਕੌਰ ਹੈ, ਅਤੇ ਮੈਂ ਕਾਲਜ ਬਾਰੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਸਾਡੇ ਕਾਲਜ ਵੱਲੋਂ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਬੱਚਿਆਂ ਨੂੰ, ਇੱਥੇ ਜਿਹੜਾ ਹੈਗਾ ਲੜਕੀਆਂ ਲਈ ਸਪੈਸ਼ਲ ਜਿਹੜੀ ਸੁਵਿਧਾ 50% ਫੀ ਕਨਸੈਸ਼ਨ ਦਾ ਸਾਡੇ ਇੱਕ ਸਕੀਮ ਚੱਲ ਰਹੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਹਦੇ ਤਹਿਤ 50% ਦਾ ਜਿਹੜਾ ਹੈਗਾ ਸਕੋਲਰਸ਼ਿਪ ਦਿੱਤੀ ਜਾ ਰਹੀ ਹੈ, ਅਤੇ ਇਹਦੇ ਨਾਲ ਹੀ ਮੁੰਡਿਆਂ ਨੂੰ ਵੀ ਸਕੋਲਰਸ਼ਿਪ ਦਿੱਤੀ ਜਾਂਦੀ ਹੈ ਪਰ ਉਹ ਪਰਸੈਂਟੇਜ ਬੇਸਿਸ 'ਤੇ ਦਿੱਤੀ ਜਾਂਦੀ ਹੈ। ਮੈਡਮ ਕੀ ਕਹਿਣਾ ਚਾਹੋਗੇ ਕਿ ਮੈਨੇਜਮੈਂਟਸ ਤਾਂ ਕਾਲਜ ਬਹੁਤ ਨੇ ਪਰ ਉੱਥੇ ਜਾਬਤਾ ਪੂਰਾ ਕਰਨ ਵਾਲਾ, ਲੇਕਿਨ ਮਾਲਵਾ ਕਾਲਜ ਦੇ ਵਿੱਚ ਸਹੀ ਸਿੱਖਿਆ ਪ੍ਰੈਕਟੀਕਲ ਦੀ ਗੱਲ ਕਰ ਲਈਏ, ਆਪਾਂ ਇੰਡਸਟਰੀਅਲ ਟੂਰਸ ਦੀ ਗੱਲ ਕਰ ਲਈਏ, ਤਾਂ ਇਹ ਇੱਕ ਐਸਾ ਕਾਲਜ ਆ ਜਿਹਦੇ 'ਚ ਖੁਸ਼ਬੂਆਂ ਆਉਂਦੀਆਂ ਨੇ। ਜਦੋਂ ਬੰਦਾ ਆਉਂਦਾ ਤਾਂ ਉਹਨੂੰ ਇੱਕ ਮਤਲਬ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਜਾਂਦੇ ਆ ਉਹ ਹਮੇਸ਼ਾ ਲਈ ਸ਼ੁਕਰਗੁਜ਼ਾਰ ਰਹਿੰਦੇ ਆ ਵੀ ਮੈਂ ਮਾਲਵੇ ਦੇ ਪੜ੍ਹਿਆ ਸੀ। ਹਾਂਜੀ ਬਿਲਕੁਲ ਸਰ, ਅਸੀਂ ਜਿਵੇਂ ਥਰੈਟੀਕਲ ਤਾਂ ਅਸੀਂ ਪੜ੍ਹਾ ਹੀ ਰਹੇ ਹਾਂ ਪਰ ਉਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਪ੍ਰੈਕਟੀਕਲ ਜਿਹੜੀ ਨੌਲੇਜ ਹੈ ਉਹਦੇ ਲਈ ਅਸੀਂ ਇੰਡਸਟਰੀਅਲ ਵਿਜ਼ਿਟ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ। ਜਿਵੇਂ ਸਾਡਾ ਪਹਿਲਾਂ ਵੀ ਵਿਜ਼ਿਟ ਗਿਆ ਹੈਗਾ ਕਪੂਰਥਲਾ, ਅਸੀਂ ਰੇਲ ਕੋਚ ਫੈਕਟਰੀ ਦੇ ਵਿੱਚ ਲੈ ਕੇ ਗਏ ਬੱਚਿਆਂ ਨੂੰ, ਅਤੇ ਹੁਣ ਵੀ ਅਸੀਂ ਜਿਹੜੀ ਹੈਗੀ ਆ ਮੁਕਤਸਰ ਦੇ ਵਿੱਚ ਕਾਗਜ਼ ਬਣਾਉਣ ਵਾਲੀ ਫੈਕਟਰੀ ਹੈ ਉੱਥੇ ਵੀ ਲੈ ਕੇ ਗਏ ਹਾਂ। ਮਤਲਬ ਵਿੱਦਿਅਕ ਟੂਰ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਰੀਕ੍ਰੀਏਸ਼ਨਲ ਐਕਟੀਵਿਟੀਜ਼ ਵੀ ਐਕਸਟਰਾ ਕਰਵਾ ਰਹੇ ਹੈਗੇ। ਦਰਸ਼ਕੋ, ਪੰਜਾਬ ਪਲੱਸ ਚੈਨਲ ਦੇ ਕੈਂਪਸ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਵਿੱਦਿਆ ਦੀ ਦਾਨੀ ਸੰਸਥਾ ਮਾਲਵਾ ਕਾਲਜ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਿਹਾ ਆਪਣੀਆਂ ਬਠਿੰਡਾ ਵਿੱਚ। ਸਭ ਤੋਂ ਵੱਡੀ ਗੱਲ ਹੈ ਕਿ ਇਹ ਸ਼ਹਿਰ ਦੀ ਦੌੜ ਧੂਪ ਤੋਂ ਪਾਸੇ ਹੋ ਕੇ ਥੋੜ੍ਹਾ ਜਿਹਾ ਗ੍ਰੀਨਰੀ ਦੇ ਨਾਲ ਲੈਸ ਇਹ ਕੈਂਪਸ ਨੇ, ਔਰ ਰਾਜ ਕੁਮਾਰ ਗੋਇਲ ਜੀ ਜਿਨ੍ਹਾਂ ਨੇ ਐਜ਼ ਏ ਪ੍ਰਿੰਸੀਪਲ ਸੇਵਾ ਕਰ ਰਹੇ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਰ ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ। ਹਾਂਜੀ ਨਮਸਕਾਰ ਜੀ, ਤੁਹਾਡੇ ਸਾਰੇ ਵਿਊਰਸ ਨੂੰ ਵੀ, ਤੁਹਾਨੂੰ ਵੀ। ਸਰ ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਯੂਥ ਹੈਗਾ ਉਹ ਬਾਹਰ ਜਾ ਰਿਹਾ ਹੈਗਾ, ਸਿਨੈਰੀਓ ਚੇਂਜ ਹੋ ਰਹੇ ਨੇ, ਉਹਦੇ ਬਾਵਜੂਦ ਮਾਲਵਾ ਕਾਲਜ ਜਿਹੜਾ ਕ੍ਰੀਏਟਿਵਿਟੀ ਨਾਲ ਭਰਿਆ ਹੋਇਆ, ਜਿਹੜਾ ਆਪਣੇ ਬੱਚਿਆਂ ਨੂੰ ਆਪਣੇ ਐਸੇ ਕੋਰਸਿਸ ਦੇ ਰਿਹਾ ਹੈਗਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਦੇ ਹੋਏ ਐਸੇ ਸੈੱਲ ਬਣੇ ਹੋਏ ਨੇ ਜਿਹਦੇ 'ਚ ਬੈਂਕਾਂ ਵਾਲੇ ਜਾਂ ਹੋਰ ਕੰਪਨੀਆਂ ਵਾਲੇ ਆਉਂਦੇ ਨੇ, ਬੱਚਿਆਂ ਨੂੰ ਡਿਊਰਿੰਗ ਐਜੂਕੇਸ਼ਨ ਹੀ ਜਿਹੜਾ ਹੈਗਾ ਇੱਥੋਂ ਲੈ ਜਾਂਦੇ ਨੇ। ਕੀ ਕਹਿਣਾ ਚਾਹੋਗੇ ਕਿ ਵਿੱਦਿਆ ਦੀ ਦਾਨੀ ਇਹ ਸੰਸਥਾ ਜਿਹਨੇ ਸੇਵਾ ਕੀਤੀ ਹੈ ਔਰ ਕ੍ਰੀਏਟਿਵਿਟੀ ਬੱਚਿਆਂ 'ਚ ਲਿਆਉਂਦੀ ਹੈ? ਇਹ ਜੀ ਕਾਲਜ ਜਿਹੜੀ ਸੰਸਥਾ ਹੈ, ਮੈਂ ਇਸ ਕਾਲਜ ਦੇ ਵਿੱਚ ਸਪਟੰਬਰ 2022 ਤੋਂ ਐਜ਼ ਏ ਪ੍ਰਿੰਸੀਪਲ ਜੁਆਇਨ ਕੀਤਾ, ਅਤੇ ਇਸ ਕਾਲਜ ਨੂੰ ਜੁਆਇਨ ਕਰਨ ਦਾ ਪਰਪਸ ਵੀ ਇਹ ਸੀ ਕਿ ਇਸ ਕਾਲਜ ਜਿਹੜਾ ਹੈ ਇੱਕ ਮਿਸ਼ਨਰੀ ਕਾਲਜ ਹੈ, ਇੱਕ ਮਿਸ਼ਨ ਨੂੰ ਲੈ ਕੇ ਚੱਲ ਰਿਹਾ, ਜਿਸ ਦੇ ਵਿੱਚ ਇਹ ਹੈ ਕਿ ਕਾਲਜ ਦਾ ਜਿਹੜਾ ਪਹਿਲਾ ਪ੍ਰਾਇਮਰੀ ਮੋਟਿਵ ਇਹ ਹੈ ਕਿ ਬੱਚਿਆਂ ਦੀ ਸੇਵਾ ਕਰਨਾ, ਬੱਚਿਆਂ ਨੂੰ ਅੱਛੀ ਤੋਂ ਅੱਛੀ ਐਸੀ ਐਜੂਕੇਸ਼ਨ ਪ੍ਰੋਵਾਈਡ ਕਰਨਾ ਜਿਹੜਾ ਕਿ ਬੱਚਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੈਟਲ ਹੋਣ ਦੇ ਲਈ, ਜੋਬ ਲੈਣ ਦੇ ਲਈ ਜਾਂ ਜੋ ਵੀ ਉਹਨਾਂ ਨੇ ਆਪਣਾ ਕੰਮਕਾਜ ਕਰਨਾ ਹੈ ਉਸ ਦੇ ਵਿੱਚ ਉਹ ਹੈਲਪਫੁਲ ਹੋ ਸਕੇ।
ਬੱਚਿਆਂ ਦੇ ਲਈ ਇਸ ਕਾਲਜ ਦੇ ਵਿੱਚ ਖਾਸ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਲੜਕੀਆਂ ਦੇ ਲਈ। ਇੱਥੋਂ ਤੱਕ ਕਿ ਇੱਕ ਜਿਹੜਾ ਸਰਕਾਰੀ ਪ੍ਰੋਗਰਾਮ ਚੱਲ ਰਿਹਾ ਲੜਕੀ ਬੇਟੀ ਬਚਾਓ ਬੇਟੀ ਪੜ੍ਹਾਓ, ਉਸ ਦੇ ਅਧੀਨ ਜਾਂ ਉਸ ਤੋਂ ਇੰਸਪਾਇਰ ਹੋ ਕੇ ਇਹ ਕਾਲਜ ਹਰ ਬੱਚੇ ਨੂੰ ਉਸਦੀ ਜਿਹੜੀ ਬਣਦੀ ਫੀਸ ਹੈ ਉਸ 'ਚੋਂ ਅਸੀਂ 50% ਦਾ ਡਿਸਕਾਊਂਟ ਜਾਂ ਕਹਿ ਲਓ ਵੀ ਅੱਧੀ ਫੀਸ ਅਸੀਂ ਪਹਿਲਾਂ ਹੀ ਮਾਫ਼ ਕਰ ਰਹੇ ਹਾਂ। ਜਿਸ ਤਰ੍ਹਾਂ ਗ੍ਰੈਜੂਏਸ਼ਨ ਕੋਰਸਿਸ ਦੀ ਸਾਡੀ ਸਾਲ ਦੀ ਫੀਸ ਵੈਸੇ ਹੀ 21,000 ਰੁਪਏ ਹੈ, ਲੇਕਿਨ ਅਸੀਂ ਉਹਨਾਂ ਤੋਂ 10,500 ਰੁਪਏ ਲੈ ਰਹੇ ਹਾਂ। ਸਰ, ਜਿਸ ਤਰੀਕੇ ਦੇ ਨਾਲ ਆਪਾਂ ਟੀਚਰਸ ਦੀ ਗੱਲ ਕਰ ਲਈਏ, ਟੀਚਰਸ ਨੂੰ ਕੌਂਸਲ ਕਰਦੇ ਹੋ ਤੁਸੀਂ, ਉਹਨਾਂ ਨਾਲ ਗੱਲਬਾਤ ਕਰਦੇ ਹੋ, ਔਰ ਜਿਸ ਤਰੀਕੇ ਨਾਲ ਮੈਨੇਜਮੈਂਟ ਦਾ ਮਾਇੰਡ ਇਹ ਹੈ ਕਿ ਅਸੀਂ ਕ੍ਰੀਏਟਿਵਿਟੀ ਬੱਚਿਆਂ 'ਚ ਲਿਆਉਣੀ ਆ, ਪਰਸਨੈਲਿਟੀ ਡਿਵੈਲਪਮੈਂਟ, ਬੋਡੀ ਲੈਂਗੁਏਜ, ਮਾਇੰਡ ਸੈਟਅਪ ਉਹਨਾਂ ਦਾ, ਇਕੱਲੀ ਪੜ੍ਹਾਈ ਨਹੀਂ, ਉਹਦੇ ਨਾਲ ਨਾਲ ਕਿੱਦਾਂ ਤੁਸੀਂ ਅਗਾਂਹ ਜੋਬ 'ਚ ਜਾਣਾ ਹੈਗਾ, ਤੁਹਾਡਾ ਮਾਇੰਡ ਸੈਟਅਪ ਕਿੱਦਾਂ ਦਾ ਚਾਹੀਦਾ, ਕਿੱਦਾਂ ਤੁਸੀਂ ਇੰਗਲਿਸ਼ ਸਪੀਕਿੰਗ ਸਕਿੱਲ ਚਾਹੀਦੀਆਂ ਹੈਗੀਆਂ, ਹਰ ਚੀਜ਼ ਲਈ ਇੰਪਸਾਈਜ਼ ਕਰਦੇ ਹੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਕਾਲਜ ਇੰਪਸਾਈਜ਼ ਕਰਦਾ ਕਿ ਤੁਸੀਂ ਬੱਚੇ ਬਾਹਰ ਜਾਣ ਦੀ ਬਜਾਏ ਆਪਣੇ ਦੇਸ਼ ਸੇਵਾ ਕਰੋ, ਔਰ ਉਹਦੇ ਲਈ NSS ਦੀ ਗੱਲ ਕਰ ਲਈਏ, NCC ਦੀ ਗੱਲ ਕਰ ਲਈਏ, ਤਾਂ ਸਾਰੇ ਵਿੰਗਸ ਜਿਹੜੇ ਬਣੇ ਹੋਏ ਨੇ। ਹਾਂ, ਇਸ ਕਾਲਜ ਨੂੰ ਕਿਉਂਕਿ ਅਸੀਂ ਸਰਕਾਰੀ ਨਿਯਮਾਂ ਦੇ ਅਨੁਸਾਰ ਇਨ ਬਿਨ ਚਲਾ ਰਹੇ ਹਾਂ, ਅਤੇ ਇੱਥੇ NSS ਵੀ ਹੈ, NCC ਵੀ ਹੈ, ਹੋਰ ਜੋ ਵੀ ਐਕਸਟਰਾ ਕਰਿਕੁਲਰ ਐਕਟੀਵਿਟੀਜ਼ ਦੇ ਲਈ ਬੱਚਿਆਂ ਨੂੰ ਪ੍ਰਮੋਟ ਕੀਤਾ ਜਾਂਦਾ, ਬੱਚਿਆਂ ਨੂੰ ਸਪੋਰਟਸ ਦੇ ਵਿੱਚ ਵੀ ਬੱਚੇ ਵੱਧ ਤੋਂ ਵੱਧ ਇੱਥੇ ਯੋਗਦਾਨ ਲੈ ਰਹੇ ਨੇ। ਇੱਥੋਂ ਦੇ ਬੱਚੇ ਜਿਹੜੇ ਨੈਸ਼ਨਲ ਸਟੇਟ ਲੈਵਲ ਪੱਧਰ 'ਤੇ ਜਾਂ ਨੈਸ਼ਨਲ ਪੱਧਰ 'ਤੇ ਇੰਟਰਨੈਸ਼ਨਲ ਪੱਧਰ 'ਤੇ ਵੀ ਇੱਥੋਂ ਦੇ ਬੱਚੇ ਜਿਹੜੇ ਨੇ ਉਹਨਾਂ ਨੇ ਹਿੱਸਾ ਲਿੱਤਾ ਹੈ। ਤਾਂ ਕਾਲਜ ਦਾ ਪੜ੍ਹਾਈ ਦੇ ਨਾਲ ਨਾਲ ਬੱਚੇ ਦੀ ਜਿਹੜੀ ਪਰਸਨੈਲਿਟੀ ਹੈ ਉਸ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਂਦਾ। ਉਹਦੇ ਲਈ ਡੈਫੀਨੇਟਲੀ ਅਸੀਂ ਇੱਥੇ ਇੰਗਲਿਸ਼ ਸਪੀਕਿੰਗ ਕੋਰਸ ਜਿਹੜੇ ਹੈ ਉਹ ਵੀ ਸ਼ੁਰੂ ਕੀਤਾ ਹੈ। ਅਤੇ ਇਸ ਤੋਂ ਇਲਾਵਾ ਇਸ ਸਾਲ ਅਸੀਂ ਜਿਹੜੇ ਕੋਰਸਿਸ ਚੱਲ ਰਹੇ ਨੇ ਉਹਨਾਂ ਤੋਂ ਇਲਾਵਾ ਕੁਛ ਹੋਰ ਕੋਰਸਿਸ ਵੀ ਐਡ ਕਰਨ ਜਾ ਰਹੇ ਹਾਂ, ਜਿਸ ਟਾਈਮ ਕੌਮ ਹੈ, ਜਿਸ ਤਰ੍ਹਾਂ ਇਸ ਤੋਂ ਬਾਅਦ ਡਿਪਲੋਮਾ ਹੈ 1 ਸਾਲ ਦਾ ਇਨ ਕੰਪਿਊਟਰ, ਕਿਉਂਕਿ ਬਹੁਤ ਬੱਚੇ ਐਸੇ ਨੇ ਜਿਹੜੇ ਡਿਗਰੀ ਨਹੀਂ ਲੈ ਪਾਉਂਦੇ, ਲੇਕਿਨ ਕਮ ਸੇ ਕਮ ਜੋ ਜੋਬ ਓਰੀਐਂਟਡ ਕੋਰਸਿਸ ਕੰਪਿਊਟਰ ਸਾਇੰਸ ਦੇ ਵਿੱਚ 1 ਸਾਲ ਦਾ ਕੋਰਸ ਵੀ ਕਰ ਲੈਂਦੇ ਨੇ, ਉਹ ਕਿਤੇ ਨਾ ਕਿਤੇ ਇੱਕ ਜੋਬ ਲੈਣ ਦੇ ਲਈ ਜਾਂ ਕੋਈ ਕੰਮ ਕਾਜ ਕਰਨ ਦੇ ਲਈ ਜਿਹੜੇ ਸਮਰੱਥ ਹੋ ਸਕਦੇ ਨੇ। ਸਰ, ਲੜਕੀਆਂ ਦੇ ਲਈ ਇੱਥੇ ਟੈਕਨੀਕਲ ਕੋਰਸਿਸ ਬਹੁਤ ਜ਼ਿਆਦਾ ਨੇ ਜਿਨ੍ਹਾਂ 'ਚ ਲੜਕੀਆਂ ਆਪਣੇ ਪੈਰਾਂ 'ਤੇ ਖੜੀਆਂ ਹੋ ਸਕਦੀਆਂ ਹੈਗੀਆਂ, ਔਰ ਸਕਿੱਲ ਡਿਵੈਲਪਮੈਂਟ ਦੇ ਲਈ ਤਾਂ ਇਹ ਕਾਲਜ ਉਹਨਾਂ ਬੱਚਿਆਂ ਨੂੰ ਜਿਹੜੇ BA ਕਰ ਰਹੇ ਨੇ ਸਾਡੇ ਕੋਲ ਜਾਂ ਜਿਹੜੇ BCOM ਕਰ ਰਹੇ ਨੇ ਉਹਨਾਂ ਨੂੰ ਸਕਿੱਲਡ ਦੇ ਨਾਲ ਬਣਾਉਣਾ, ਕਿਉਂਕਿ ਨੋ ਡਾਊਟ ਕਿ ਉਹ ਆਪਣੀ ਸਟੱਡੀ ਕਰ ਰਹੇ ਹੁੰਦੇ ਆ, ਪਰ ਉਹਦੇ ਨਾਲ ਨਾਲ ਸਕਿੱਲਡ ਜਿਹੜੀ ਹੈਗੀਆਂ ਚੀਜ਼ਾਂ ਦੇਣੀਆਂ, ਉਹ ਵੀ ਇਸ ਕਾਲਜ ਦੇ ਵਿੱਚ ਪਹਿਲਾਂ ਤੋਂ ਹੀ ਸੇਵਾ ਚੱਲ ਰਹੀ ਹੈਗੀ ਆ ਔਰ ਹੁਣ ਚੱਲਦੀ ਪਈ। ਬਿਲਕੁਲ ਬਿਲਕੁਲ, ਜੋ ਤੁਸੀਂ ਜੋ ਗੱਲ ਕਹਿ ਰਹੇ ਹੋ ਬਿਲਕੁਲ 100% ਸਹੀ ਹੈ। ਇਸ ਕਾਲਜ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਕਿ ਪੜ੍ਹਾਈ ਲਿਖਾਈ ਜਿਹੜਾ ਹੈ ਕਾਲਜ ਦਾ ਪ੍ਰਾਇਮਰੀ ਓਬਜੈਕਟਿਵ ਹੁੰਦਾ, ਉਸ ਦੇ ਨਾਲ ਅਸੀਂ ਹੋਰ ਇਹਨਾਂ ਨੂੰ ਐਕਟੀਵਿਟੀਜ਼ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਹਰ ਇੱਕ ਪ੍ਰਕਾਰ ਦੀਆਂ ਐਕਟੀਵਿਟੀਜ਼ ਦੇ ਲਈ ਤਿਆਰ ਕਰਦੇ ਹਾਂ, ਅਤੇ ਬੱਚੇ ਜਿਹੜੇ ਹੈ ਉਹ ਹਿੱਸਾ ਵੀ ਲੈਂਦੇ ਨੇ, ਅਤੇ ਉਹਦੇ ਨਾਲ ਡੈਫੀਨੇਟਲੀ ਉਸਦਾ ਵਿੱਚ ਉਹਨਾਂ ਦੇ ਵਿੱਚ ਤਬਦੀਲੀ ਵੀ ਆਉਂਦੀ ਹੈ। ਈਵਨ ਕਿ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿੱਥੇ ਤੱਕ ਹੋ ਸਕੇ ਬੱਚਿਆਂ ਨੂੰ ਅਸੀਂ ਜੋਬ ਦਾ ਵੀ ਪ੍ਰਬੰਧ ਕਰਵਾਈਏ। ਪਲੇਸਮੈਂਟ ਸੈੱਲ ਬਣਿਆ ਹੋਇਆ ਹੈ, ਇਸ ਸਾਲ ਵੀ ਕੁਛ ਬੱਚੇ ਜਿਹੜੇ ਨੇ ਉਹ ਜਿਹੜੇ ਫਾਈਨਲ ਈਅਰ 'ਚ ਨੇ ਉਹਨਾਂ ਨੂੰ ਇੱਥੇ ਜੋਬ ਦੀ ਆਫਰਸ ਆ ਚੁੱਕੀ ਹੈ, ਜਿਹੜੇ ਖਾਸ ਤੌਰ 'ਤੇ ਜਿਹੜੇ ਬੱਚਿਆਂ ਨੇ BCOM ਕੀਤੀ ਹੈ ਜਾਂ MBA ਕੀਤੀ ਹੈ ਜਾਂ BCA ਦੇ ਜਿਹੜੇ ਬੱਚੇ ਨੇ ਜਿਹੜੇ ਕਿ ਟੈਕਨੀਕਲ ਕੋਰਸ ਹੈ। ਤੋ ਇਸ ਤਰੀਕੇ ਨਾਲ ਕੋਸ਼ਿਸ਼ ਹੈ ਕਿ ਬੱਚੇ ਕਿਤੇ ਨਾ ਕਿਤੇ ਜਿਹੜੇ ਬੱਚੇ ਇੱਥੋਂ ਜਾਣ ਉਹ ਪ੍ਰੋਪਰ ਸੈੱਟ ਹੋ ਜਾਣ, ਆਪਣਾ ਕਾਲਜ ਦਾ ਜਿਹੜਾ ਹੈ ਨਾਮ ਰੋਸ਼ਨ ਕਰਨ ਅਤੇ ਸਮਾਜ ਦੀ ਸੇਵਾ ਕਰਨ।